ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਕੁਐਸਚਨ ਹਰੇਕ ਦੇ ਮਨ ਵਿੱਚ ਇਹੋ ਹੀ ਹੈ ਕਿ ਧਿਆਨ ਕਿੱਥੇ ਲਾਉਣਾ ਹੈ, ਕਿਸ ਚੀਜ਼ ਵਿੱਚ ਧਿਆਨ ਰੱਖੀਏ ਜਿਹਦੇ ਨਾਲ ਅਸੀਂ ਦੁੱਖਾਂ ਤਕਲੀਫਾਂ ਤੋਂ ਮੁਕਤ ਹੋ ਜਾਈਏ। ਸਭ ਤੋਂ ਪਹਿਲਾਂ ਇਹ ਸਮਝਣ ਦੀ ਲੋੜ ਹੈ ਗੁਰਬਾਣੀ ਦੀ ਰੋਸ਼ਨੀ ਵਿੱਚ ਕਿ ਧਿਆਨ ਕਿਸ ਨੂੰ ਕਹਿੰਦੇ ਹਨ। ਅਸਲ ਵਿੱਚ ਜੇ ਸਮਝੀਏ ਤਾਂ ਜਦੋਂ ਆਪਾਂ ਕੋਈ ਬੱਚਾ ਸਕੂਲੇ ਜਾਂਦਾ ਹੈ ਤਾਂ ਜੇ ਉਹ ਆਪਣੀ ਕਲਾਸ ਵਿੱਚ ਨੰਬਰ ਨਹੀਂ ਲੈ ਰਿਹਾ ਜਾਂ ਪਾਸ ਨਹੀਂ ਹੋ ਰਿਹਾ ਤਾਂ ਆਪਾਂ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਕਿ ਇਸ ਬੱਚੇ ਦਾ ਜਿਹੜਾ ਧਿਆਨ ਹੈ ਪੜ੍ਹਾਈ ਵਿੱਚ ਨਹੀਂ ਹੈ। ਇਸ ਦਾ ਮਤਲਬ ਹੈ ਕਿ ਜਿਹੜਾ ਉਸ ਦਾ ਮਨ ਹੈ, ਜਿਹੜੀ ਉਸਦੀ ਸੁਰਤ ਹੈ, ਉਹ ਕਿਤੇ ਹੋਰ ਰਹਿੰਦੀ ਹੈ। ਖੇਲ ਕੁੱਦ ਵਿੱਚ ਹੋ ਸਕਦੀ, ਗੇਮਾਂ ਵਿੱਚ ਹੋ ਸਕਦੀ, ਉਹ ਕਿਸੇ ਵੀ ਚੀਜ਼ ਵਿੱਚ ਹੋ ਸਕਦੀ ਹੈ। ਠੀਕ ਇਸੇ ਤਰ੍ਹਾਂ ਕਈ ਵਾਰ ਆਪਾਂ ਗੱਡੀ ਚਲਾਉਂਦੇ ਵੀ ਦੇਖਿਆ ਕਿ ਜੇ ਆਪਾਂ ਫੋਨ 'ਤੇ ਕਿਸੇ ਨਾਲ ਗੱਲਬਾਤ ਕਰਦੇ ਹੋਈਏ ਤਾਂ ਆਪਾਂ ਆਪਣੀ ਐਗਜ਼ੈਕਟ ਭੁੱਲ ਜਾਂਦੇ ਹਾਂ ਜਾਂ ਜਿਸ ਰਸਤੇ 'ਤੇ ਆਪਾਂ ਜਾਣਾ ਹੁੰਦਾ ਉਹ ਭੁੱਲ ਜਾਂਦੇ ਹਾਂ। ਕਾਰਨ ਕੀ ਹੋਇਆ ਕਿ ਧਿਆਨ ਆਪਣਾ ਉਸ ਗੱਲ ਸੁਣਨ ਵਿੱਚ ਸੀ, ਭਾਵੇਂ ਆਪਣੀਆਂ ਅੱਖਾਂ ਖੁੱਲ੍ਹੀਆਂ ਸੀ, ਦੇਖ ਰਹੀਆਂ ਸੀ, ਪਰ ਆਪਾਂ ਜ਼ਿਆਦਾ ਧਿਆਨ ਸੁਣਨ ਵਿੱਚ ਲੱਗੇ ਹੋਣ ਕਰਕੇ ਆਪਾਂ ਆਪਣਾ ਰਸਤਾ ਭੁੱਲ ਜਾਂਦੇ ਹਾਂ। ਆਪਣੇ ਗਿਆਨ ਦੇ ਕਰਕੇ ਆਪਾਂ ਨੂੰ ਜੋ ਆਲੇ ਦੁਆਲੇ ਸੁਣਿਆ ਹੈ, ਸਮਝਿਆ ਹੈ, ਉਹਦੇ ਕਰਕੇ ਆਪਾਂ ਸਾਰੇ ਹੀ ਧਨ ਕਮਾਉਣ ਵਿੱਚ ਲੱਗੇ ਹੋਏ ਹਾਂ। ਇਸ ਦਾ ਮਤਲਬ ਹੈ ਕਿ ਆਪਣਾ ਸਿਰਫ ਇੱਕੋ ਇੱਕ ਕੰਮ ਹੈ, ਪੈਸੇ ਕਮਾਉਣਾ। ਅਤੇ ਇਸੇ ਤਰ੍ਹਾਂ ਜੇ ਆਪਣਾ ਹੁਣ ਮਨ ਜਿਹੜਾ 24 ਘੰਟੇ ਮਾਇਆ ਦੀਆਂ ਸੋਚਾਂ ਰੱਖਦਾ ਹੈ ਤਾਂ ਸੱਚ ਨੂੰ ਇਹ ਸਮਝ ਨਹੀਂ ਸਕਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਮਨ ਮਾਇਆ ਮੈਂ ਫਸ ਰਹਿਓ, ਨਿਕਸਤ ਨਾਹਿਨ ਮੀਤ, ਨਾਨਕ ਮੂਰਤ ਚਿੱਤਰ ਜਿਉ ਛਾੜਤ ਨਾਹਿਨ ਭੀਤ। ਭਾਵ ਮਨ ਜਿਹੜਾ ਹੈਗਾ ਉਹ ਮਾਇਆ ਵਿੱਚੋਂ ਨਿਕਲਣ ਲਈ ਤਿਆਰ ਨਹੀਂ ਹੈ, ਮਾਇਆ ਵਿੱਚ ਫਸਿਆ ਹੋਇਆ ਹੈ। ਜਿਸ ਤਰ੍ਹਾਂ ਕੋਈ ਆਪਾਂ ਗੂੰਦ ਦੇ ਨਾਲ ਜਾਂ ਕਿਸੇ ਚਿਵੇੜਨ ਵਾਲੀ ਚੀਜ਼ ਦੇ ਨਾਲ ਆਪਾਂ ਕੰਧ 'ਤੇ ਕੋਈ ਚਿੱਤਰ ਲਾ ਦੇਈਏ ਅਤੇ ਜੇ ਬਾਅਦ ਵਿੱਚ ਉਹਨੂੰ ਲਾਉਣਾ ਚਾਹੀਏ ਤਾਂ ਉਹ ਲਾਇਆ ਨਹੀਂ ਜਾ ਸਕਦਾ, ਉਹ ਫਟ ਜਾਏਗਾ ਪਰ ਉਹ ਲਿਥੇਗਾ ਨਹੀਂ। ਇਸੇ ਤਰ੍ਹਾਂ ਆਪਣਾ ਮਨ ਜਿਹੜਾ ਹੈਗਾ ਅਟੈਚਮੈਂਟ ਹੋਣ ਕਰਕੇ ਇਹ ਸੰਸਾਰ ਵਿੱਚ ਫਸ ਜਾਂਦਾ ਹੈ। ਮਰਨ ਵੇਲੇ ਵੀ ਇਹਦਾ ਜਿਹੜਾ ਧਿਆਨ ਹੈ ਪਿੱਛੇ ਹੀ ਰਹਿ ਜਾਂਦਾ ਹੈ। ਜਿਵੇਂ ਕਹਿ ਲਓ ਕਿ ਕਾਗਜ਼ ਜੇ ਕੰਧ 'ਤੇ ਲਾਇਆ ਤਾਂ ਉਹਨੂੰ ਫਾੜ ਲਈਏ ਤਾਂ ਵਿੱਚ 2-4 ਪੀਸ ਪਿੱਛੇ ਰਹਿ ਜਾਣ। ਇਸ ਤਰ੍ਹਾਂ ਇਹ ਜਿਹੜਾ ਹੈਗਾ ਮਨ ਹੈਗਾ ਇਹ ਮਾਇਆ ਵਿੱਚ ਫਸਿਆ ਹੋਇਆ ਹੈ, ਅਟੈਚਮੈਂਟ ਕਰਕੇ ਆਪਣੀ ਫੈਮਲੀਆਂ ਨਾਲ ਸਾਰੇ ਪਾਸੇ। ਇਹ ਹਰੇਕ ਦੀ ਇਹੋ ਹੀ ਗੱਲ ਹੈਗੀ ਆ, ਸਾਰਿਆਂ ਦੀ, ਆਪਾਂ ਜਿੰਨੇ ਵੀ ਇਸ ਸੰਸਾਰ ਵਿੱਚ ਆਏ ਹੋਏ ਹਾਂ। ਇਸ ਕਰਕੇ ਜਿਹੜਾ ਧਿਆਨ ਹੈਗਾ ਉਹ ਆਪਣਾ ਮਾਇਆ ਵਿੱਚ ਹੈ, ਸੱਚ ਵਿੱਚ ਧਿਆਨ ਨਹੀਂ ਹੈ। ਅਤੇ ਜੇ ਸੱਚ ਵਿੱਚ ਧਿਆਨ ਨਹੀਂ ਹੈ ਤਾਂ ਸੱਚ ਦੀ ਸਮਝ ਨਹੀਂ ਆ ਸਕਦੀ। ਜਿਸ ਵੀ ਇਨਸਾਨ ਦਾ ਧਿਆਨ ਜਿਸ ਚੀਜ਼ ਵਿੱਚ ਹੋਊਗਾ ਉਹਨੂੰ ਉਸ ਚੀਜ਼ ਬਾਰੇ ਜਾਣਕਾਰੀ ਹੋਊਗੀ। ਹੁਣ ਇਸ ਕਰਕੇ ਹੁਣ ਆਪਣਾ ਧਿਆਨ ਤਾਂ ਸਾਰਾ ਇਹ ਆਲੇ ਦੁਆਲੇ ਵਿੱਚ ਹੀ ਹੈ, ਪਰ ਆਪਾਂ ਸੱਚ ਨੂੰ ਸਮਝਣਾ ਚਾਹੁੰਦੇ ਹਾਂ। ਸੱਚ ਨੂੰ ਸਮਝਣ ਲਈ ਆਪਾਂ ਨੂੰ ਇਸ ਕਰਕੇ ਔਖਾ ਹੋ ਰਿਹਾ ਹੈ ਕਿਉਂਕਿ ਆਪਣਾ ਜਿਹੜਾ ਧਿਆਨ ਹੈ ਉਹ ਬਾਹਰ ਮੁਖੀ ਹੈ। ਹੁਣ ਜਿਹੜਾ ਧਿਆਨ ਹੈ, ਧਿਆਨ ਮਨ ਨੂੰ ਹੀ ਧਿਆਨ ਕਿਹਾ ਗਿਆ ਹੈ। ਜਿੱਥੇ ਕਿਸੇ ਦਾ ਧਿਆਨ ਹੈ ਉੱਥੇ ਉਹਦਾ ਮਨ ਹੈ। ਹੁਣ ਜੇ ਮਨ ਨੂੰ ਸਮਝਣਾ ਹੋਵੇ ਤਾਂ ਇਸ ਦਾ ਮਤਲਬ ਹੈ ਕਿ ਜੇ ਮੇਰਾ ਧਿਆਨ ਮੇਰੇ ਕੰਟਰੋਲ ਵਿੱਚ ਨਹੀਂ ਹੈ ਅਤੇ ਮੇਰਾ ਮਨ ਮੇਰੇ ਕੰਟਰੋਲ ਵਿੱਚ ਨਹੀਂ ਹੈ। ਅਤੇ ਇਹਦਾ ਮਤਲਬ ਇਹ ਹੀ ਹੋਇਆ ਕਿ ਜੇ ਮੇਰਾ ਮਨ ਵਿੱਚ ਕਿਸੇ ਹੋਰ ਦਾ ਵਿਚਾਰ ਚੱਲ ਰਿਹਾ ਹੈ ਜਾਂ ਕੋਈ ਚਿੰਤਾ ਚੱਲ ਰਹੀ ਹੈ, ਜੇ ਬੱਚਾ ਸਕੂਲ ਨੂੰ ਗਿਆ ਤਾਂ ਮਾਂ ਦੇ ਮਨ ਵਿੱਚ ਇਹੀ ਰਹਿੰਦਾ ਕਿ ਬੱਚਾ ਸਾਡਾ ਠੀਕ ਹੋਵੇ, ਕੋਈ ਬਿਮਾਰ ਨਾ ਹੋ ਜਾਏ। ਜੇ ਕੋਈ ਗੱਡੀ ਲੈ ਕੇ ਗਿਆ ਤਾਂ ਉਹਨੂੰ ਗੱਡੀ ਦਾ ਫਿਕਰ ਰਹਿੰਦਾ ਹੈ ਕਿ ਗੱਡੀ ਲੈ ਕੇ ਗਿਆ ਕਿਤੇ ਮਾਰ ਨਾ ਦੇਵੇ। ਇਸ ਤਰ੍ਹਾਂ ਜਿਹੜਾ ਆਪਣਾ ਧਿਆਨ ਆਪਣੇ ਆਪੇ ਨੂੰ ਛੱਡ ਕੇ ਦੂਸਰਿਆਂ ਵਿੱਚ ਅਟੈਚਮੈਂਟ ਹੋਣ ਕਰਕੇ ਧਿਆਨ ਹੈ। ਹੁਣ ਜੇ ਧਿਆਨ ਬਾਹਰ ਮੁਖੀ ਹੈ ਤਾਂ ਭਾਵੇਂ ਮੈਂ ਪਾਠ ਕਰਨ ਬੈਠ ਗਿਆ, ਮੈਂ ਪਾਠ ਕਰ ਰਿਹਾ, ਪਰ ਮੇਰੇ ਮਨ ਵਿੱਚ ਘੜੀ ਮੜੀ ਉਹੀ ਥਾਟ ਆਈ ਜਾਂਦਾ ਕਿ ਮੇਰਾ ਬੱਚਾ ਠੀਕ ਹੋਵੇ। ਜਾਂ ਜੇ ਕੋਈ ਬਾਹਰਲੇ ਕੰਟਰੀਆਂ ਵਿੱਚ ਗਏ ਆਪਣੇ ਪਿੱਛੇ ਪੇਰੈਂਟਸ ਬਾਰੇ ਸੋਚਦੇ ਰਹਿੰਦੇ ਆ, ਪੇਰੈਂਟ ਜਿਹੜੇ ਆਪਣੇ ਬੱਚਿਆਂ ਬਾਰੇ ਸੋਚਦੇ ਰਹਿੰਦੇ ਹਨ। ਹੁਣ ਇੱਥੇ ਪ੍ਰੋਬਲਮ ਕਿਉਂ ਆ ਰਹੀ ਹੈ? ਕਿਉਂਕਿ ਆਪਾਂ ਜਿਹੜਾ ਹੁਕਮ ਹੈਗਾ, ਆਪਾਂ ਸਾਰੇ ਰੋਜ਼ ਜਪਜੀ ਸਾਹਿਬ ਦਾ ਪਾਠ ਪੜ੍ਹਦੇ ਹਾਂ ਕਿ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਆਪਾਂ ਉਹ ਪੜ੍ਹ ਰਹੇ ਹਾਂ ਪਰ ਉਹਨੂੰ ਮੰਨਦੇ ਨਹੀਂ ਹੈਗੇ। ਹੁਣ ਬਾਣੀ ਤਾਂ ਕਹਿ ਰਹੀ ਹੈ ਕਿ ਸਾਰਾ ਕੁਛ ਹੁਕਮ ਵਿੱਚ ਹੈ ਅਤੇ ਹੁਕਮ ਤੋਂ ਬਾਹਰ ਕੋਈ ਵੀ ਨਹੀਂ। ਅਤੇ ਜੇ ਹੁਕਮ ਤੋਂ ਬਾਹਰ ਕੋਈ ਨਹੀਂ ਹੈ ਤਾਂ ਫਿਰ ਆਪਾਂ ਨੂੰ ਇਹ ਚਿੰਤਾ ਕਿਉਂ ਹੈ? ਜੇ ਆਪਾਂ ਬਾਣੀ ਨੂੰ ਮੰਨਿਆ ਹੁੰਦਾ
ਕਿ ਉਹਦੇ ਹੁਕਮ 'ਚ ਆਉਣਾ, ਜੇ ਕੁਛ ਹੋਣਾ ਤਾਂ ਹੋ ਹੀ ਜਾਣਾ, ਆਪਾਂ ਕੁਛ ਨਹੀਂ ਕਰ ਸਕਦੇ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਕਿ ਇਹ ਜਿਹੜੀ ਚਿੰਤਾ ਹੈਗੀ ਆ ਜਾਂ ਅਨਹੋਣੀ ਕੁਛ ਹੁੰਦੀ ਨਹੀਂ ਹੈਗੀ ਆ, ਪਰ ਆਪਾਂ ਬਿਨਾਂ ਮਤਲਬ ਤੋਂ ਕਰ ਰਹੇ ਹਾਂ, ਕਿਉਂਕਿ ਆਪਾਂ ਨੂੰ ਗੁਰਬਾਣੀ 'ਤੇ ਭਰੋਸਾ ਨਹੀਂ ਹੈ, ਗੁਰਬਾਣੀ 'ਤੇ ਵਿਸ਼ਵਾਸ ਨਹੀਂ ਹੈਗਾ। ਹੁਣ ਜੋ ਕੁਛ ਵੀ ਹੁੰਦਾ, ਜਿਹੜਾ ਹੁਕਮ ਵਿੱਚ ਹੋਣਾ ਹੁੰਦਾ ਉਹੀ ਹੁੰਦਾ ਹੈ, ਪਰ ਸਾਡੀ ਅਗਿਆਨਤਾ ਕਰਕੇ ਅਸੀਂ ਇਹਨੂੰ ਸੱਚ ਨਹੀਂ ਮੰਨਣ ਕਰਕੇ ਆਪਾਂ ਚਿੰਤਾ ਵਿੱਚ, ਸਟਰੈਸ ਵਿੱਚ, ਪਰੇਸ਼ਾਨੀਆਂ ਵਿੱਚ ਫਸੇ ਹੋਏ ਹਾਂ ਅਤੇ ਦੁਖੀ ਹਾਂ। ਇੱਥੋਂ ਤੱਕ ਕਿ ਰਾਤ ਨੂੰ ਨੀਂਦ ਨਹੀਂ ਆਉਂਦੀ ਹੈਗੀ। ਅਤੇ ਇਸੇ ਕਰਕੇ ਹੈਗਾ ਕਿ ਮਨ ਪਰੇਸ਼ਾਨ ਰਹਿਣ ਕਰਕੇ ਸਿਹਤ ਡਾਊਨ ਜਾ ਰਹੀ ਹਰੇਕ ਦੀ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਸੁਤ ਕੰਚਨ ਸਿਉ ਹੇਤ ਵਧਾਇਆ, ਸਭ ਕੁਛ ਆਪਣਾ ਇੱਕ ਰਾਮ ਪਰਾਇਆ। ਇਸ ਦਾ ਮਤਲਬ ਹੈ ਕਿ ਜਿਹੜਾ ਰਾਮ ਹੈ, ਜਿਹੜਾ ਸੱਚ ਹੈ, ਜਿਹੜਾ ਆਪਣਾ ਮੂਲ ਹੈ, ਹੁਣ ਉਹਦਾ ਜਿਹੜਾ ਭੋਜਨ ਹੈ, ਬ੍ਰਹਮ ਗਿਆਨੀ ਦਾ ਭੋਜਨ ਗਿਆਨ, ਜਾਂ ਇਹ ਕਹਿ ਲਓ ਕਿ ਗੁਰਬਾਣੀ ਦਾ ਵਚਨ ਹੈ, ਗੁਰ ਕੀ ਸੇਵਾ ਸ਼ਬਦ ਵਿਚਾਰ ਹੈ। ਅਤੇ ਉਹਦੀ ਜਿਹੜੀ ਸੇਵਾ ਉਹ ਸ਼ਬਦ ਦੀ ਵਿਚਾਰ ਕਰਨੀ, ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਕਰਨੀ, ਉਹਦਾ ਭੋਜਨ ਹੈ। ਹੁਣ ਆਪਾਂ ਉਹਦਾ ਭੋਜਨ ਦੇ ਬਾਰੇ ਤਾਂ ਆਪਾਂ ਸੋਚਦੇ ਹੀ ਨਹੀਂ ਹੈ, ਪਰ ਜੋ ਸੰਸਾਰ ਵਿੱਚ ਆਪਾਂ ਦੇਖਦੇ ਹਾਂ, ਕਿਸੇ ਦਾ ਪੁੱਤਰ ਵਿੱਚ ਮੋਹ ਹੈ, ਕਿਸੇ ਦਾ ਸੋਨੇ ਵਿੱਚ ਮੋਹ ਹੈ, ਇਸ ਤਰ੍ਹਾਂ ਉਹਦੇ ਨਾਲ ਹੇਤ ਹੋਣ ਕਰਕੇ ਧਿਆਨ ਉਹਦੇ ਵਿੱਚ ਹੀ ਰਹਿੰਦਾ ਹੈਗਾ, ਅਤੇ ਆਪਣਾ ਜਿਹੜਾ ਮੂਲ ਆ ਉਹਦੇ ਵਿੱਚ ਧਿਆਨ ਨਾ ਹੋਣ ਕਰਕੇ ਉਹਨੂੰ ਭੁੱਲੇ ਹੋਏ ਹਾਂ। ਕਿਉਂਕਿ ਗੁਰਬਾਣੀ ਦਾ ਬਚਨ ਹੈ, ਹਰ ਵਿਸਰਤ ਸਦਾ ਖੁਆਰੀ। ਜਦੋਂ ਆਪਾਂ ਸੱਚ ਨੂੰ ਵਿਸਰੇ ਹੋਏ ਹਾਂ, ਹਰ ਜਿਹੜਾ ਮੂਲ ਨੂੰ ਕਿਹਾ ਗਿਆ ਹੈਗਾ, ਆਨੰਦ ਸਾਹਿਬ ਵਿੱਚ ਬਚਨ ਆਉਂਦਾ ਹੈ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ ਵਾਜਾ ਪਵਨ, 9 ਦੁਆਰੇ ਪ੍ਰਗਟ ਕੀਏ, 10ਵਾਂ ਗੁਪਤ ਰਖਾਇਆ। ਇਹ ਗੁਪਤ ਦਰਵਾਜ਼ਾ ਹੈਗਾ, ਇਹ ਗੁਪਤ ਗਿਆਨ ਹੈਗਾ। ਹੁਣ ਇਹਨੂੰ ਤਾਂ ਆਪਾਂ ਲੈਂਦੇ ਨਹੀਂ, ਆਪਾਂ ਨੂੰ ਜਿਹੜੀਆਂ ਚੀਜ਼ਾਂ ਦਿਸਦੀਆਂ ਆਪਾਂ ਉਹਦੇ ਬਾਰੇ ਗਿਆਨ ਲੈ ਰਹੇ ਹਾਂ। ਇਸ ਕਰਕੇ ਜਿਹੜਾ ਮਨ ਹੈਗਾ ਉਹ ਪਰੇਸ਼ਾਨ ਹੈ, ਕਿਉਂਕਿ ਗਿਆਨ ਕਾ ਵੱਧਦਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਜਿਹੜਾ ਗਿਆਨ ਦਾ ਵੱਧਦਾ ਮਨ ਰਹਿ ਸਕਦਾ ਹੈਗਾ, ਜੇ ਆਪਾਂ ਗੁਰਬਾਣੀ ਦੀ ਵਿਚਾਰ ਕਰਦੇ ਹਾਂ ਤਾਂ ਮਨ ਇਹ ਵੱਧਾ ਰਹਿ ਸਕਦਾ ਹੈ, ਤਾਂ ਮਨ ਸ਼ਾਂਤ ਰਹਿ ਸਕਦਾ ਉਨੀ ਦੇਰ ਜਿੰਨੀ ਦੇਰ ਵਿਚਾਰ ਕਰਦਾ ਹੈ। ਪਰ ਜਦੋਂ ਵਿਚਾਰ ਕਰਨ ਨੂੰ ਹਟ ਜਾਂਦਾ ਹੈ ਤਾਂ ਫਿਰ ਇਹਦਾ ਧਿਆਨ ਜਿਹੜਾ ਮੁੜ ਕੇ ਫਿਰ ਆਪਣਾ ਜਿਹੜੇ ਕੰਮਾਂ ਵਿੱਚ ਲੱਗਿਆ ਉਹਦੇ ਵਿੱਚ ਆ ਜਾਂਦਾ ਹੈ, ਤਾਂ ਫਿਰ ਇਹਨੂੰ ਚਿੰਤਾਵਾਂ ਆ ਘੇਰਦੀਆਂ ਹਨ। ਇਸ ਕਰਕੇ ਜਿਵੇਂ ਜਿਵੇਂ ਆਪਾਂ ਆਪਣਾ ਜਿਹੜਾ ਧਿਆਨ ਹੈ ਪਰਮੇਸ਼ਰ ਦੇ ਹੁਕਮ ਵਿੱਚ ਚੱਲੀਏ, ਤਾਂ ਇਹਨਾਂ ਚੀਜ਼ਾਂ ਤੋਂ ਜਿਹੜਾ ਛੁਟਕਾਰਾ ਹੋ ਸਕਦਾ ਹੈਗਾ। ਕਿਉਂਕਿ ਜਿਹੜਾ ਜੋ ਕੁਛ ਵੀ ਹੁੰਦਾ ਹੈਗਾ ਸਾਰਾ ਪਰਮੇਸ਼ਰ ਦੇ ਹੁਕਮ ਵਿੱਚ ਹੋ ਰਿਹਾ ਹੈਗਾ, ਅਤੇ ਜੇ ਹੁਕਮ ਵਿੱਚ ਹੋ ਰਿਹਾ ਤਾਂ ਫਿਰ ਆਪਾਂ ਨੂੰ ਚਿੰਤਾ ਨਹੀਂ ਕਰਨੀ ਚਾਹੀਦੀ ਹੈਗੀ। ਇੱਕ ਪਾਸੇ ਆਪਾਂ ਰੋਜ਼ ਸੁਖਮਨੀ ਸਾਹਿਬ ਵਿੱਚ ਪੜ੍ਹੀ ਜਾਂਦੇ ਹਾਂ ਕਿ ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਇ ਨਾਹੀ। ਕਿ ਸਾਰਿਆਂ ਦੀ ਚਿੰਤਾ ਜਿਹਦੇ ਮਨ ਵਿੱਚ ਹੈ ਉਹ ਤੋਂ ਤਾਂ ਕੋਈ ਬਿਰਥਾ ਨਹੀਂ, ਉਹ ਤਾਂ ਸਾਰਿਆਂ ਦੀ ਲੁੱਕ ਆਫਟਰ ਕਰਦਾ ਜਾਂ ਦੇਖਭਾਲ ਕਰਦਾ ਹੈਗਾ। ਫਿਰ ਆਪਾਂ ਚਿੰਤਾ ਕਿਉਂ ਕਰੀ ਜਾਂਦੇ ਹਾਂ? ਇਸ ਦਾ ਮਤਲਬ ਆਪਾਂ ਬਾਣੀ ਨੂੰ ਪੜ੍ਹ ਰਹੇ ਹਾਂ, ਵਿਚਾਰ ਨਹੀਂ ਰਹੇ, ਉਹਨੂੰ ਮੰਨ ਨਹੀਂ ਰਹੇ ਹਾਂ। ਇਸੇ ਤਰ੍ਹਾਂ ਇੱਕ ਹੋਰ ਬਚਨ ਆਉਂਦਾ ਹੈ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਇਹ। ਇੱਥੇ ਸਤਿਗੁਰੂ ਜੀ ਉਪਦੇਸ਼ ਦਿੰਦੇ ਹਨ ਕਿ ਤੁਹਾਨੂੰ ਜਿਹੜੀ ਚਿੰਤਾ ਕਰਨ ਦੀ ਲੋੜ ਨਹੀਂ ਹੈ। ਪਰਮੇਸ਼ਰ ਨੂੰ ਸਾਰੇ ਹੁਕਮ ਨੂੰ ਸਾਰੇ ਜੀਵਾਂ ਦੀ ਚਿੰਤਾ ਹੈ, ਅਤੇ ਉਹ ਸਾਰਿਆਂ ਦੀ ਦੇਖਭਾਲ ਕਰਦਾ ਹੈ। ਜਲ ਮੈਂ ਜੰਤ ਉਪਾਇਨ ਤਿਨਾ ਵੀ ਰੋਜੀ ਦੇ। ਇੱਥੋਂ ਤੱਕ ਜਿਹੜੇ ਜਲ ਵਿੱਚ ਵੀ ਜੰਤ ਹੈਗੇ ਆ ਉਹਨਾਂ ਨੂੰ ਵੀ ਰੋਜੀ ਦਿੰਦਾ ਹੈ। ਅਤੇ ਇਸ ਕਰਕੇ ਜੇ ਆਪਾਂ ਚਿੰਤਾ ਕਰਦੇ ਇਹਦਾ ਮਤਲਬ ਇਹ ਹੋਇਆ ਕਿ ਆਪਾਂ ਗੁਰਬਾਣੀ 'ਤੇ ਭਰੋਸਾ ਨਹੀਂ ਹੈਗਾ। ਜੇ ਭਰੋਸਾ ਨਹੀਂ ਹੈਗਾ ਤਾਂ ਫਿਰ ਇਸ ਦਾ ਮਤਲਬ ਹੈਗਾ ਆਪਾਂ ਬਾਣੀ ਪੜ੍ਹ ਰਹੇ ਹਾਂ, ਆਪਾਂ ਨੂੰ ਗੁਰਬਾਣੀ ਵਿੱਚ ਲਿਖਿਆ ਕੀ ਗਿਆ ਹੈ, ਗੁਰਬਾਣੀ ਕੀ ਕਹਿ ਰਹੀ ਉਹਦਾ ਗਿਆਨ ਨਹੀਂ ਹੈ। ਜੇ ਗਿਆਨ ਨਹੀਂ ਹੈ ਤਾਂ ਹੀ ਆਪਾਂ ਅੱਜ ਪਰੇਸ਼ਾਨ ਹਾਂ, ਚਿੰਤਾਵਾਂ ਵਿੱਚ ਹਾਂ। ਹੁਣ ਭਗਤ ਧੰਨੇ ਜੀ ਦਾ ਸ਼ਬਦ ਹੈ, ਗਿਆਨ ਪ੍ਰਵੇਸ਼ ਗੁਰੇ ਧਨ ਦੀਆ, ਧਿਆਨ ਮਾਨ ਮਨ ਏਕਮੈ। ਕਿ ਜਿਹੜਾ ਮੇਰਾ ਮੂਲ ਹੈ ਉਹਨੇ ਮੈਨੂੰ ਗਿਆਨ ਦਿੱਤਾ, ਉਹਨੇ ਸਮਝਾਇਆ ਹੈ ਕਿ ਜਿਹੜਾ ਧਿਆਨ ਔਰ ਮਨ ਜਿਹੜਾ ਹੈਗਾ ਉਹ ਦੋਨੇ ਹੀ ਇੱਕੋ ਹੀ ਚੀਜ਼ ਹੈ, ਇੱਕੋ ਹੀ ਗੱਲ ਹੈ ਕਿ ਜਿੱਥੇ ਮੇਰਾ ਧਿਆਨ ਹੈ ਉੱਥੇ ਹੀ ਮੇਰਾ ਮਨ ਹੈ। ਜੇ ਇਸ ਨੂੰ ਸਮਝਣਾ ਹੋਵੇ ਤਾਂ ਜਿਵੇਂ ਆਪਣੇ ਜਿਹੜੇ ਗਿਆਨ ਇੰਦਰੀ ਹਨ, ਜੇ ਮੇਰਾ ਧਿਆਨ ਨਾਸਿਕਾ ਵਿੱਚ ਹੈ ਤਾਂ ਮੈਂ ਸੁੰਘ ਸਕਦਾ ਕੋਈ ਚੀਜ਼ ਨੂੰ, ਸਮੈਲ ਕਰ ਸਕਦਾ। ਜੇ ਮੇਰਾ ਧਿਆਨ ਕੰਨਾਂ ਵਿੱਚ ਹੈ ਤਾਂ ਮੈਂ ਕੰਨਾਂ ਰਾਹੀਂ ਸੁਣ ਸਕਦਾ।
ਤੇ ਜੇ ਮੇਰਾ ਅੱਖਾਂ ਵਿੱਚ ਧਿਆਨ ਹੈ ਤਾਂ ਮੈਂ ਅੱਖਾਂ ਰਾਹੀਂ ਚੰਗੀ ਤਰ੍ਹਾਂ ਦੇਖ ਸਕਦਾ ਹਾਂ। ਤੇ ਜੇ ਚਮੜੀ ਵਿੱਚ ਧਿਆਨ ਆ ਤਾਂ ਜਿਹੜੀ ਗਰਮੀ ਸਰਦੀ ਨੂੰ ਮੈਂ ਸਮਝ ਸਕਦਾ ਹੈਗਾ। ਇਸ ਕਰਕੇ ਜਿਹੜਾ ਧਿਆਨ ਔਰ ਮਨ ਇੱਕੋ ਹੀ ਚੀਜ਼ ਹੈ। ਕਿਸੇ ਦਾ ਧਿਆਨ ਫੜ ਲੈਣਾ, ਕਿਸੇ ਦਾ ਮਨ ਫੜ ਲੈਣਾ। ਜੇ ਕਿਸੇ ਨਾਲ ਤੁਹਾਡਾ ਵੱਧ ਗਿਆਨ ਆ ਤਾਂ ਤੁਸੀਂ ਦੱਸ ਦਿੰਦੇ ਕਿ ਇਸ ਦੇ ਗਿਆਨ ਵਿੱਚ ਇਹ ਖੋਟ ਹੈ, ਇਹ ਕਮੀ ਹੈ। ਇਹ ਕਮੀ ਜਿਹੜੀ ਇਹ ਅਕਲ ਹੀ ਦੱਸਦੀ ਹੈ। ਇਸ ਕਰਕੇ ਜਿਹੜਾ ਅਕਲ ਹੈਗੀ ਆ, ਜਿਹੜੀ ਬੁੱਧੀ ਹੈਗੀ ਆ, ਉਹਦਾ ਹੀ ਗਾਹਾਂ ਜਿਹੜੀ ਆਤਮਾ ਹੈਗੀ ਆ, ਉਹਦਾ ਹੀ ਜਿਹੜਾ ਧਿਆਨ ਹੈਗਾ ਉਹਨੂੰ ਮਨ ਕਿਹਾ ਜਾਂਦਾ ਜਾਂ ਮਨ ਕਿਹਾ ਗਿਆ ਹੈਗਾ। ਕਿਉਂਕਿ ਜਿਹੜਾ ਸਾਰਾ ਕੁਛ ਵੀ ਸਿਸਟਮ ਚੱਲਦਾ ਪਿਆ ਹੈਗਾ, ਗੁਰਬਾਣੀ ਦਾ ਵਚਨ ਹੈ, ਸਭ ਤੇ ਨੀਚ ਆਤਮ ਕਰ ਜਾਣੂ ਮਨ ਮੈਂ ਇਹ ਸੁਖ ਧਾਰੋ। ਜੇ ਕੋਈ ਸਿਆਣਾ ਨਹੀਂ ਹੈ ਤਾਂ ਉਹਦੀ ਆਤਮਾ, ਉਹਦੇ ਭਾਵ ਗਿਆਨ ਦੀ ਗਲਤੀ ਹੈ, ਨਾ ਕਿ ਉਹਦੇ ਸਰੀਰ ਦੀ। ਸਰੀਰ ਤਾਂ ਸਿਰਫ ਉਹ ਆਤਮਾ ਵਰਤ ਰਹੀ ਹੈ। ਇਸ ਕਰਕੇ ਜੋ ਵੀ ਕਿਸੇ ਦੇ ਅੰਦਰ ਗਿਆਨ ਹੈ ਉਹਦੇ ਹਿਸਾਬ ਨਾਲ ਉਹ ਬੋਲਦਾ ਹੈ। ਜੇ ਕਿਸੇ ਕੋਲ ਇੰਜੀਨੀਅਰਿੰਗ ਦਾ ਗਿਆਨ ਹੈ ਤਾਂ ਉਹਨੂੰ ਇੰਜੀਨੀਅਰਿੰਗ ਬਾਰੇ ਜਾਣਕਾਰੀ ਹੈ। ਜੇ ਕੋਈ ਅਕਾਊਂਟੈਂਟ ਹੈ ਤਾਂ ਉਹਨੂੰ ਫਾਈਨੈਂਸ ਦਾ ਪਤਾ ਹੈ। ਇਸ ਕਰਕੇ ਜੇ ਕਿਸੇ ਨੇ ਗੁਰਬਾਣੀ ਦਾ ਉਪਦੇਸ਼ ਸੁਣਿਆ ਹੈ, ਮੰਨਿਆ ਹੈ, ਉੱਥੇ ਚੱਲਦਾ ਹੈ ਤਾਂ ਉਸਨੂੰ ਗੁਰਬਾਣੀ ਬਾਰੇ ਜਾਣਕਾਰੀ ਹੈ। ਪਰ ਜੇ ਕਿਸੇ ਨੇ ਮਨ ਮੱਤ ਲਈ ਹੈ, ਆਲੇ ਦੁਆਲੇ ਜੋ ਕੁਛ ਸੁਣਿਆ ਹੈਗਾ, ਗੁਰਬਾਣੀ ਦੀ ਗੱਲ ਤਾਂ ਇੱਕ ਵੀ ਨਹੀਂ ਹੈਗੀ, ਪਰ ਜੋ ਕੁਛ ਆਲੇ ਦੁਆਲੇ ਸੁਣਿਆ ਹੈਗਾ ਉਹਨੂੰ ਹੀ ਸੱਚ ਮੰਨਿਆ ਹੈ ਤਾਂ ਉਹਦੇ ਵਿੱਚੋਂ ਹੀ ਬੋਲ ਰਿਹਾ ਹੈ। ਇਸ ਕਰਕੇ ਜੇ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਸੁਣਦੇ ਹਾਂ, ਸਮਝਦੇ ਹਾਂ, ਬੁੱਝਦੇ ਹਾਂ ਤਾਂ ਗੁਰਬਾਣੀ ਦੀ ਗੱਲ ਕਰ ਸਕਦੇ ਹਾਂ। ਹੁਣ ਆਪਾਂ ਨੂੰ ਪ੍ਰੋਬਲਮ ਇਹ ਆ ਰਹੀਆਂ ਹਨ ਕਿ ਆਪਾਂ ਗੁਰਬਾਣੀ ਨੂੰ ਪੜ੍ਹ ਰਹੇ ਹਾਂ। ਗੁਰਬਾਣੀ ਦਾ ਵਚਨ ਹੈ, ਪੜ੍ਹਿਆ ਨਾ ਹੀ ਭੇਦ ਬੁੱਝਿਆ ਪਾਵਣਾ। ਕਿ ਪੜ੍ਹਨ ਦੇ ਨਾਲ ਜਿਹੜਾ ਸ਼ਬਦ ਵਿੱਚ ਕੀ ਹੈ, ਭਾਵ ਕੀ ਹੈ, ਸ਼ਬਦ ਦੇ ਵਿੱਚ ਕਿਹੜਾ ਗਿਆਨ ਪਾਇਆ ਗਿਆ, ਉਹਨੂੰ ਨਾਮ ਕਿਹਾ ਗਿਆ। ਜਿਹੜਾ ਗਿਆਨ ਦੀ ਸਮਝ ਆ ਜਾਣੀ ਨਾ ਸ਼ਬਦ ਵਿੱਚੋਂ, ਉਹਨੂੰ ਨਾਮ ਕਹਿੰਦੇ ਹਨ। ਪਰ ਆਪਾਂ ਤਾਂ ਨਾਮ ਹੀ ਕੁਛ ਹੋਰੇ ਬਣਾ ਲਿਆ ਹੈਗਾ। ਇਸ ਕਰਕੇ ਆਪਾਂ ਨੂੰ ਇਹ ਜਿਹੜਾ ਗੁਰਬਾਣੀ ਦੀ ਸਮਝ ਨਹੀਂ ਆ ਰਹੀ। ਹੁਣ ਇੱਥੇ ਸਤਿਗੁਰੂ ਜੀ ਅੱਗੇ ਦੱਸ ਰਹੇ ਹਨ, ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੈ, ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨਕ ਦੇ। ਗੁਰਬਾਣੀ ਦੱਸਦੀ ਹੈ ਕਿ ਰਾਮ ਦੀ ਸ਼ਰਨ ਲਓ ਜੇ ਸਦਾ ਸੁਖ ਚਾਹੁੰਦੇ ਹੋ, ਕਿਉਂਕਿ ਦੁਰਲਭ ਜਿਹੜੀ ਮਨੁੱਖਾ ਦੇਹੀ ਹੈ ਇਹ ਬੜੇ ਭਾਗਾਂ ਨਾਲ ਮਿਲੀ ਹੈ। ਕਿਉਂਕਿ ਜਿਵੇਂ ਕਿ ਬਚਨ ਹੈ, ਗੁਰਸੇਵਾ ਔਰ ਭਗਤ ਕਮਾਈ ਤਬ ਇਹ ਮਾਨਕ ਦੇਹੀ ਪਾਈ, ਭਈ ਪ੍ਰਾਪਤ ਮਾਨਕ ਦਿਹੋਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤੀ ਭਜ ਕੇਵਲ ਨਾਮ। ਕਿ ਜਿਹੜੇ ਹੋਰ ਕੰਮ ਮਾਇਆ ਦੇ ਕੰਮ ਉਹ ਤੇਰੇ ਕੰਮ ਆਉਣ ਵਾਲੇ ਨੇ। ਜਦੋਂ ਸਰੀਰ ਛੱਡ ਗਿਆ ਤਾਂ ਉਹ ਤੇਰੇ ਨਾਲ ਤਾਂ ਜਾਣਾ ਨਹੀਂ। ਕੁਛ ਵੀ ਜੋ ਵੀ ਇੱਥੋਂ ਇਕੱਠਾ ਕਰ ਰਹੇ ਆ ਉਹ ਨਾਲ ਨਹੀਂ ਜਾਣਾ ਹੈਗਾ। ਕਿਉਂਕਿ ਹੁਣ ਰਾਮ ਕਿਸ ਨੂੰ ਕਿਹਾ ਗਿਆ ਹੈ? ਰਾਮ ਆਪਣੇ ਮੂਲ ਭਾਵ ਗੁਪਤ ਚਿੱਤ ਨੂੰ ਕਿਹਾ ਗਿਆ ਹੈ। ਹੁਣ ਉਹਦੀ ਸ਼ਰਨ ਵਿੱਚ ਜਾਣਾ ਕੀ ਹੈ? ਭਾਵ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਕੇ ਉਹਦੇ 'ਤੇ ਚੱਲਣਾ, ਹੁਕਮ ਵਿੱਚ ਚੱਲਣਾ ਹੈਗਾ। ਕਿਉਂਕਿ ਸਭੇ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਹੁਣ ਹਰੇਕ ਦੇ ਘੱਟ ਵਿੱਚ ਜਿਹੜਾ ਬੋਲਣ ਵਾਲਾ ਉਹ ਰਾਮ ਹੀ ਹੈ। ਉਹ ਰਾਮ ਹੀ ਬੋਲਦਾ, ਉਹਦਾ ਧਿਆਨ ਹੀ ਬੋਲਦਾ ਹੈਗਾ। ਜਿਹੜਾ ਅੰਦਰ ਆਤਮਾ ਹੈ ਜਾਂ ਬ੍ਰਹਮ ਹੈ ਉਹਨੂੰ ਰਾਮ ਕਿਹਾ ਗਿਆ ਹੈ। ਉਹਦਾ ਜਿਹੜਾ ਧਿਆਨ ਹੈਗਾ, ਧਿਆਨ ਜਿਹੜਾ ਉਹ ਸਰੀਰ ਨੂੰ ਚਲਾ ਰਿਹਾ ਹੈਗਾ, ਉਹਦੇ ਅਨੁਸਾਰ ਹੀ ਉਹ ਜਿਵੇਂ ਜਿਵੇਂ ਉਹ ਹੁਕਮ ਕਰਦਾ ਹੈ ਉਵੇਂ ਉਹ ਇਹ ਬੋਲਦਾ ਹੈ। ਜਿਵੇਂ ਕਿ ਇੱਕ ਹੋਰ ਬਚਨ ਹੈ, ਆਤਮ ਰਾਮ ਰਾਮ ਹੈ ਆਤਮ, ਆਤਮ ਹਰ ਪਾਈਏ ਸ਼ਬਦ ਵਿਚਾਰਾ ਹੈ। ਕਿ ਜਿਹੜਾ ਆਤਮ ਰਾਮ ਹੈਗਾ, ਜਿਹੜਾ ਰਾਮ ਹੈ ਉਹਨੂੰ ਹੀ ਆਤਮ ਕਿਹਾ ਗਿਆ ਹੈ। ਹਰ ਪਾਈਏ ਸ਼ਬਦ ਵਿਚਾਰਾ। ਹੁਣ ਇਹਦੀ ਜਿਹੜੀ ਸਮਝ ਹੈਗੀ ਆ, ਹੁਕਮ ਦੀ ਸਮਝ ਜਿਹੜੀ ਹੈਗੀ ਆ, ਸ਼ਬਦ ਵਿਚਾਰ ਦੁਆਰਾ ਹੋ ਸਕਦੀ ਹੈ। ਸ਼ਬਦ ਦੇ ਵਿਚਾਰ ਵਿੱਚੋਂ ਬੁੱਝਣ ਵਾਲੀ ਗੱਲ ਹੈ। ਹੁਣ ਇਸ ਤਰ੍ਹਾਂ ਇੱਕ ਹੋਰ ਬਚਨ ਆਉਂਦਾ ਹੈ, ਇਹ ਕੌਣ ਆਹੇ ਆਤਮਾ ਸਰੂਪ। ਵੀ ਇਹ ਕੌਣ ਹੈ ਜਿਹੜਾ ਆਤਮਾ ਸਰੂਪ? ਕਿਸ ਨੂੰ ਆਤਮਾ ਸਰੂਪ ਕਹਿੰਦੇ ਹਨ? ਹੁਣ ਅੱਗੇ ਇਹਦਾ ਕੁਐਸਚਨ ਦਾ ਆਨਸਰ ਵੀ ਦਿੱਤਾ ਗਿਆ ਹੈਗਾ ਦਸਮ ਗ੍ਰੰਥ ਵਿੱਚ, ਜੈ ਬ੍ਰਹਮ ਆਹੀ ਆਤਮਾ ਰਾਮ, ਜੇ ਅਮਿਤ ਤੇਜ ਅਵਗਤ ਅਕਾਮ। ਕਿ ਜਿਹੜਾ ਬ੍ਰਹਮ ਹੈਗਾ ਇਹੋ ਹੀ ਆਤਮਾ ਰਾਮ ਹੈਗਾ। ਇਹਨੂੰ ਹੀ ਆਤਮ ਰਾਮ ਕਿਹਾ ਗਿਆ ਹੈ। ਇਹਦਾ ਜਿਹੜਾ ਤੇਜ ਹੈਗਾ ਉਹ ਗਿਣਤੀ ਮਿਣਤੀ ਤੋਂ ਪਰੇ ਹੈਗਾ ਅਤੇ ਇਹਦੇ ਵਿੱਚ ਕੋਈ ਇੱਛਾ ਨਹੀਂ ਹੁੰਦੀ, ਅਵਗਤ ਹੈਗਾ।
ਬੋਲਣ ਤੋਂ ਪਰੇ ਹੈ। ਜਿਵੇਂ ਕਿਹਾ ਗਿਆ ਬਚਨ, ਬੋਲ ਅਬੋਲ ਮੱਧ ਹੈ ਸੋਈ, ਕਿ ਜਿਹੜਾ ਬੋਲ, ਜਿਹੜੀ ਵੀ ਚੀਜ਼ ਤੁਸੀਂ ਬੋਲ ਸਕਦੇ ਹੋ ਉਹਦੇ ਲਈ ਅੱਖਰ ਆਉਂਦਾ ਹੈ, ਅੱਖਰ ਦੁਆਰਾ ਬਿਆਨ ਕੀਤੀ ਜਾ ਸਕਦੀ ਹੈ। ਪਰ ਜਿਹੜੀ ਚੀਜ਼ ਬੋਲਣ ਤੋਂ ਪਰੇ ਹੈਗੀ, ਜਿਹੜੀ ਅੱਖਰ ਵਿੱਚ ਨਹੀਂ ਆ ਸਕਦੀ, ਉਹ ਬੁੱਝਣ ਵਾਲੀ ਹੁੰਦੀ ਹੈ। ਇਸ ਕਰਕੇ ਜਿਹੜਾ ਹਰੇਕ ਦੇ ਘਟ ਵਿੱਚ ਬੋਲਦਾ ਹੈ ਉਹ ਰਾਮ ਹੈ। ਜਾਂ ਇਸੇ ਤਰ੍ਹਾਂ ਕਿਹਾ ਹੈ, ਘਟ ਘਟ ਮੈਂ ਹਰਜੂ ਬਸੇ ਸੰਤਨ ਕਹਿਓ ਪੁਕਾਰ। ਹੁਣ ਜਿਹੜਾ ਹਰੇਕ ਦੇ ਹਿਰਦੇ ਵਿੱਚ ਉਹਨੂੰ ਹਰ ਜੀਉ ਕਿਹਾ ਗਿਆ ਹੈ। ਜਿੰਨਾ ਚਿਰ ਜਿਹੜਾ ਹੈਗਾ ਕਿਸੇ ਵੀ ਸ਼ਬਦ ਦੇ ਨਾਲ, ਜੇ ਬ੍ਰਹਮਾ ਤੇ ਬ੍ਰਹਮਾ ਹੈਗਾ, ਬ੍ਰਹਮ ਉਹਦਾ ਮੂਲ ਹੈ ਤੇ ਬ੍ਰਹਮਾ ਉਹਦਾ ਮਨ ਹੈਗਾ। ਇਸੇ ਤਰ੍ਹਾਂ ਹਰ ਜਿਹੜਾ ਹੈਗਾ ਉਹ ਮੂਲ ਹੈ ਤੇ ਜਿਹੜਾ ਜੀਉ ਦਾ ਅੱਗੇ ਧਿਆਨ ਹੈਗਾ। ਹੁਣ ਇਹ ਕਿੱਥੋਂ ਪਤਾ ਲੱਗਦਾ ਕਿ ਜਿਹੜਾ ਸਰੀਰ ਵਿੱਚ ਬੋਲਦਾ ਹੈਗਾ ਇਹ ਰਾਮ ਹੈ? ਗੁਰਬਾਣੀ ਦਾ ਹੀ ਵਚਨ ਹੈ, ਨਾਨਕ ਬੈਠਾ ਭੱਖੇ ਵਾਓ, ਲੰਮੈ ਸੇਵੇ ਦਰ ਖੜਾ, ਪ੍ਰਿਏ ਤੂੰ ਜਾਣ ਮਹਿੰਜਾ ਸਾਓ, ਜੋਈ ਸਾਈ ਮੂੰਹ ਖੜਾ। ਬੁੱਧੀ ਨੂੰ ਉਪਦੇਸ਼ ਕੀਤਾ ਗਿਆ ਹੈ ਕਿ ਜਿਹੜਾ ਤੂੰ ਇਸ ਗੱਲ ਨੂੰ ਸੱਚ ਮੰਨ ਲਾ, ਸਮਝ ਲਾ, ਜਿਹੜਾ ਤੇਰੇ ਸਾਹਮਣੇ ਅੰਦਰ ਸਾਹ ਲੈ ਰਿਹਾ ਹੈ, ਹਵਾ ਨੂੰ ਭੱਖ ਰਿਹਾ ਹੈ, ਜਾਂ ਜਿਹਦੀ ਇੱਛਾ ਸ਼ਕਤੀ ਦੁਆਰਾ ਤੈਨੂੰ ਸਾਹ ਆਉਂਦਾ ਹੈ, ਉਹ ਤੇਰੇ ਸਾਹਮਣੇ ਅੰਦਰ ਜਿਹੜਾ ਹਿਰਦੇ ਵਿੱਚ ਆਕਾਸ਼ ਵਿੱਚ ਹੈਗਾ, ਉਹ ਤੇਰਾ ਮੂਲ ਹੈਗਾ। ਉਹਨੂੰ ਹੀ ਆਤਮਾ ਰਾਮ ਕਿਹਾ ਗਿਆ, ਉਹਨੂੰ ਹੀ ਰਾਮ ਕਿਹਾ, ਉਹਨੂੰ ਹੀ ਹਰਜੂ ਕਿਹਾ ਗਿਆ ਹੈ। ਅਤੇ ਉਹ ਹੀ ਸਭ, ਉਹ ਹੀ ਆਪਣਾ ਸਾਰਿਆਂ ਦਾ ਮੂਲ ਹੈ। ਉਹਨੂੰ ਹੀ ਸੱਚ ਬੋਲਣਾ, ਉਹਨੂੰ ਹੀ ਜੇ ਆਪਾਂ ਸੱਚ ਮੰਨ ਲਈਏ ਕਿ ਜਿਹੜਾ ਆਪਣੇ ਵਿੱਚ ਬੋਲਣ ਵਾਲਾ ਹੈ, ਦੇਖਣ ਵਾਲਾ ਹੈ, ਸੁਣਨ ਵਾਲਾ ਹੈ ਅਤੇ ਸਰੀਰ ਨੂੰ ਚਲਾਉਣ ਵਾਲਾ ਹੈ, ਉਹ ਆਤਮ ਕਹਿ ਲਓ ਜਾਂ ਰਾਮ ਕਹਿ ਲਓ ਜਾਂ ਗੋਬਿੰਦ ਕਹਿ ਲਓ, ਉਹ ਹੀ ਹੈਗਾ। ਅਤੇ ਜੇ ਫਿਰ ਉਹ ਹੈ ਤਾਂ ਫਿਰ ਜਿਹੜਾ ਆਪਣੇ ਸਰੀਰ ਦਾ ਨਾਂ ਰੱਖਿਆ ਉਹ ਕੌਣ ਹੈਗਾ? ਹੁਣ ਜਿਹੜਾ ਆਪਣਾ ਕਿਸੇ ਵੀ ਵਿਅਕਤੀ ਦਾ ਜਿਹੜਾ ਨਾਂ ਹੈ, ਉਹ ਸੰਸਾਰ ਵਿੱਚ ਜਿਹੜਾ ਸਰੀਰ ਹੈਗਾ, ਸਰੀਰ ਨੂੰ ਨਾਂ ਦਿੱਤਾ ਗਿਆ ਹੈਗਾ। ਕਿਉਂਕਿ ਜਦੋਂ ਕੋਈ ਬੱਚਾ ਪੈਦਾ ਹੁੰਦਾ ਹੈ ਅਤੇ ਜਿੱਥੇ ਵੀ ਕਿਸੇ ਵੀ ਧਰਮ ਵਿੱਚ ਪੈਦਾ ਹੁੰਦਾ, ਉਹਦੇ ਹਿਸਾਬ ਨਾਲ ਉਹਦੇ ਨਾਮ ਰੱਖੇ ਗਏ ਹਨ। ਉਵੇਂ ਜਿਹੜਾ ਹੈਗਾ ਆਤਮਾ ਦਾ ਕੋਈ ਨਾਮ ਨਹੀਂ ਹੁੰਦਾ। ਇਸੇ ਕਰਕੇ ਬਚਨ ਦਾ ਨਮਸਤੰ ਨਿਰਨਾਮੇ, ਹੇ ਬਿਨਾਂ ਨਾਮ ਤੋਂ ਤੇ ਨਮਸਕਾਰ ਹੈ, ਤੇਰਾ ਕੋਈ ਨਾਮ ਨਹੀਂ ਹੈ। ਇਸ ਕਰਕੇ ਉਹਦਾ ਕੋਈ ਨਾਮ ਨਹੀਂ ਹੈਗਾ। ਹੁਣ ਨਾਮ ਜਿਹੜੇ ਹੈਗੇ ਆ, ਜਿਵੇਂ ਮਾਸੋਂ ਹੀ ਮਾਸ ਉਪਜੈ, ਮਾਸੋਂ ਸਭੇ ਸਾਗ। ਹੁਣ ਸੰਸਾਰ ਵਿੱਚ ਜਿਹੜਾ ਹੈਗਾ ਉਹ ਜਿਹੜਾ ਮਾਸ ਤੋਂ ਹੀ ਅੱਗੇ ਤੇ ਅੱਗੇ ਪੈਦਾ ਹੁੰਦੇ ਹਨ। ਗੁਰਬਾਣੀ ਵਿੱਚ ਜਿਵੇਂ ਵਚਨ ਆਉਂਦਾ ਹੈ, ਮਾਤ ਰਗਤ ਪਿਤਾ ਬਿੰਦ ਧਾਰਾ। ਹੁਣ ਇਹ ਤੋਂ ਹੀ ਸਾਰਾ ਹੀ ਪੈਦਾ ਹੁੰਦੇ ਹਨ। ਹੁਣ ਜੇ ਵੀ ਕਿਸੇ ਦੇ ਨਾਲ ਵੀ ਆਪਣਾ ਰਿਸ਼ਤਾ ਹੈ ਅਤੇ ਜਿਵੇਂ ਭੈਣ ਆ, ਭਰਾ, ਮਾਂ, ਪਿਓ ਹੈ, ਅਤੇ ਉਹ ਜਿਹੜਾ ਨਾਂ ਰੱਖਿਆ ਹੈਗਾ, ਉਹ ਨਾਂ ਤਾਂ ਸਰੀਰ ਦਾ ਰੱਖਿਆ ਹੈ, ਪਰ ਅਸਲ ਵਿੱਚ ਜਿਹੜੀ ਬੁੱਧੀ ਹੈ, ਜਿਹੜੀ ਅਕਲ ਹੈ, ਜਿਹੜੀ ਜੋਤ ਹੈਗੀ ਆ, ਉਹਦੇ ਬਾਰੇ ਕਿਸੇ ਨੂੰ ਨਹੀਂ ਜਾਣਕਾਰੀ ਹੈਗੀ। ਹੁਣ ਇਸੇ ਕਰਕੇ ਜਿਹੜੀ ਜੋਤ ਹੈਗੀ ਆ ਉਹ ਕੋਈ ਦੇਖਣ ਵਾਲੀ ਚੀਜ਼ ਨਹੀਂ ਹੈਗੀ। ਜੋਤ ਬੁੱਧੀ ਨੂੰ, ਅਕਲ ਨੂੰ ਕਿਹਾ ਗਿਆ ਹੈ। ਕਿਉਂਕਿ ਜਿਹੜਾ ਪਰਮੇਸ਼ਰ ਦਾ ਜਿਹੜਾ ਭਾਣਾ ਹੈ, ਪਰਮੇਸ਼ਰ ਦਾ ਜਿਹੜਾ ਹੁਕਮ ਹੈ, ਉਹ ਸੱਚ ਹੈ, ਸੱਚ ਦਾ ਗਿਆਨ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਇਹ ਸੱਚ ਸਭਨਾ ਕਾ ਖਾਸਮ ਹੈ, ਜਿਸ ਬਖਸ਼ੈ ਸੋ ਜਨ ਪਾਵਹਿ। ਭਾਵ ਜਿਹੜਾ ਸੱਚ ਹੈ ਉਹ ਸਭ ਤੋਂ ਉੱਪਰ ਹੈਗਾ ਅਤੇ ਜਿਸ 'ਤੇ ਬਖਸ਼ਿਸ਼ ਹੁੰਦੀ ਹੈ ਉਸ ਨੂੰ ਇਸਦੀ ਸਮਝ ਆਉਂਦੀ ਹੈ। ਗੁਰਬਾਣੀ ਦਾ ਬਚਨ ਹੈ, ਸਤ ਸੰਗਤੀ ਕੈਸੀ ਜਾਣੀ ਹੈ, ਜਿੱਥੇ ਏਕੋ ਨਾਮ ਵਖਾਣੀ ਹੈ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰੀ ਦੀਆ ਬੁਝਾਏ ਜੀਓ। ਸੱਚ ਦੀ ਸੰਗਤੀ ਕਿਸ ਨੂੰ ਕਹਿੰਦੇ ਹਨ ਜਾਂ ਕਿਸ ਨੂੰ ਕਿਹਾ ਜਾ ਸਕਦਾ ਹੈ? ਹੁਣ ਉਸ ਨੂੰ ਸਤ ਸੰਗਤੀ ਕਿਹਾ ਜਿੱਥੇ ਏਕੋ ਨਾਮ ਕੀ ਹੈ, ਜਿੱਥੇ ਸੱਚ ਦੇ ਗਿਆਨ ਦੀ ਗੱਲ ਹੋਵੇ, ਉਸ ਨੂੰ ਸਤ ਸੰਗਤੀ ਕਿਹਾ ਜਾ ਸਕਦਾ ਹੈ। ਅੱਗੇ ਦੂਸਰੀ ਪੰਕਤੀ ਵਿੱਚ ਇਹ ਕਿਹਾ ਗਿਆ ਹੈ ਕਿ ਏਕੋ ਨਾਮ ਜਿਹੜਾ ਹੁਕਮ ਹੈ ਉਹ ਕਿਹਨੂੰ ਕਹਿੰਦੇ ਆ? ਕਹਿੰਦੇ ਏਕੋ ਨਾਮ ਜਿਹੜਾ ਹੈਗਾ ਉਹ ਹੁਕਮ ਹੈ। ਹੁਕਮ ਨੂੰ ਜਿਹੜਾ ਏਕੋ ਨਾਮ ਕਿਹਾ ਗਿਆ ਹੈ। ਸੱਚ ਦਾ ਗਿਆਨ ਜਿਹੜਾ ਉਹ ਹੁਕਮ ਹੈ। ਅਤੇ ਇਹ ਸਮਝ ਕਿੱਥੋਂ ਪਈ ਆ? ਜਿਹੜਾ ਸੱਚ ਦਾ ਗਿਆਨ ਹੈ ਉਹਨੇ ਸਮਝਾਇਆ ਹੈ। ਗੁਰਬਾਣੀ ਦਾ ਉਪਦੇਸ਼ ਜਿਹੜਾ ਉਹਨੇ ਦੱਸਿਆ ਹੈ ਕਿ ਜਿਹੜਾ ਇੱਕੋ ਨਾਮ ਹੈ ਉਹਨੂੰ ਹੁਕਮ ਕਿਹਾ ਗਿਆ ਹੈ। ਹੁਣ ਇਸੇ ਤਰ੍ਹਾਂ ਨਾਮ ਦੀ ਵੀ ਵਿਆਖਿਆ ਆਈ ਹੈ। ਗੁਰਬਾਣੀ ਦਾ ਬਚਨ ਹੈ, ਗੁਰ ਗਿਆਨ ਪਦਾਰਥ ਨਾਮ ਹੈ। ਭਾਵ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ
ਉਹਨੂੰ ਗਿਆਨ ਪਦਾਰਥ ਕਿਹਾ ਗਿਆ ਹੈ। ਜਿਹੜਾ ਗੁਰਬਾਣੀ ਨੂੰ ਸਮਝ ਕੇ ਬੁੱਝ ਕੇ ਉਹਦੇ ਵਿੱਚ ਜਿਹੜਾ ਤੱਤ ਮਿਲਦਾ ਹੈਗਾ ਉਹਨੂੰ ਨਾਮ ਕਿਹਾ ਗਿਆ ਹੈਗਾ। ਹੁਣ ਅਸੀਂ ਤਾਂ ਨਾਮ ਵਿੱਚ ਹੀ ਬੜਾ ਲੋਕਾਂ ਨੂੰ ਭੁਲੇਖੇ ਪਾ ਦਿੱਤੇ ਹੈ। ਜਦੋਂ ਵੀ ਕੋਈ ਪੁੱਛਦਾ ਜੀ ਨਾਮ ਜਪਣਾ ਕਿਹਨੂੰ ਕਹਿੰਦੇ ਹਨ, ਹੁਣ ਗੁਰਬਾਣੀ ਕਹਿ ਰਹੀ ਹੈ ਜਿਹੜਾ ਗੁਰਬਾਣੀ ਦਾ ਗਿਆਨ ਹੈ, ਜਿਹੜਾ ਗੁਰਬਾਣੀ ਵਿੱਚ ਉਪਦੇਸ਼ ਹੈ, ਉਹਨੂੰ ਸੁਣ ਕੇ ਮੰਨ ਕੇ ਉਹਦੇ 'ਤੇ ਚੱਲਣਾ ਹੈਗਾ। ਚੱਲਣ ਦੇ ਨਾਲ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਨੀ ਹੈ। ਵਿਚਾਰ ਕਰਨ ਦੇ ਨਾਲ ਵਿੱਚੋਂ ਜਿਹੜਾ ਤੱਤ ਦੀ ਸਮਝ ਆਉਣੀ ਹੈ, ਆਪਣੇ ਮੂਲ ਦੀ ਸਮਝ ਆਉਣੀ ਹੈ, ਉਹਨੂੰ ਨਾਮ ਕਿਹਾ ਗਿਆ, ਉਹਨੂੰ ਗਿਆਨ ਕਿਹਾ ਗਿਆ ਹੈਗਾ। ਜਦੋਂ ਅੰਦਰੋਂ ਗਿਆਨ ਪੈਦਾ ਹੁੰਦਾ ਹੈ ਤੇ ਉਸ ਨੂੰ ਨਾਮ ਕਹਿੰਦੇ ਹਨ। ਜਿਵੇਂ ਕਿ ਗੁਰਬਾਣੀ ਦਾ ਵਚਨ ਆਇਆ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਹੁਣ ਜਦੋਂ ਅੰਦਰੋਂ ਜਿਹੜਾ ਪਹਿਲਾਂ ਤਾਂ ਉਪਦੇਸ਼ ਸੁਣ ਕੇ ਮੰਨਿਆ ਹੈ, ਫਿਰ ਉਸ 'ਤੇ ਚੱਲਦਾ ਹੈ। ਚੱਲਣ ਤੋਂ ਬਾਅਦ ਸ਼ਬਦ ਦੀ ਵਿਚਾਰ ਕਰਦਾ ਹੈ। ਵਿਚਾਰ ਕਰਨ ਤੋਂ ਬਾਅਦ ਹੌਲੀ ਹੌਲੀ ਕੀ ਹੁੰਦਾ, ਜਿਵੇਂ ਜਿਵੇਂ ਹੁਕਮ ਵਿੱਚ ਚੱਲਦਾ, ਇਹਦਾ ਧਿਆਨ ਪੱਕਾ ਹੁੰਦਾ ਹੈ ਤਾਂ ਇਸਦੇ ਅੰਦਰੋਂ ਗਿਆਨ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਹੜਾ ਅੰਦਰੋਂ ਗਿਆਨ ਪੈਦਾ ਹੁੰਦਾ ਹੈ ਉਹਨੂੰ ਨਾਮ ਕਿਹਾ ਗਿਆ। ਇਹ ਕੋਈ ਕਿਤਾਬੀ ਗਿਆਨ ਨਹੀਂ ਹੈਗਾ ਕਿ ਕਿਤਾਬਾਂ 4-5 ਪੜ੍ਹ ਲਈਆਂ ਹੈਗੀਆਂ ਜਾਂ ਆਲੇ ਦੁਆਲੇ ਜੋ ਵੀ ਹੈ ਸੰਤਾਂ ਦੀਆਂ, ਜੋ ਵੀ ਇੱਥੇ ਆਪਣਾ ਪੰਥ ਪ੍ਰਕਾਸ਼, ਸੂਰਜ ਗ੍ਰੰਥ, ਇਹ ਜਿਹੜੇ ਗ੍ਰੰਥ ਹੈਗੇ ਆ ਇਹ ਸਿਰਫ ਸਰੀਰ ਦੀਆਂ ਗੱਲਾਂ, ਮਾਇਆ ਦਾ ਗਿਆਨ ਹੈਗਾ। ਇਹ ਇਤਿਹਾਸ ਹੈ, ਗੁਰਬਾਣੀ ਨਹੀਂ ਹੈ। ਗੁਰਬਾਣੀ ਤਾਂ ਤਿੰਨਾਂ ਕਾਲਾਂ ਵਿੱਚ ਸੱਚ ਹੈਗੀ ਆ। ਹੁਣ ਵੀ ਸੱਚ ਹੈ, ਪਹਿਲਾਂ ਵੀ ਸੱਚ ਸੀ ਤਾਂ ਅੱਗੇ ਤੋਂ ਵੀ ਸੱਚ ਰਹਿਣੀ ਹੈ। ਪਰ ਜਿਹੜਾ ਮਾਇਆ ਦਾ ਗਿਆਨ ਹੁੰਦਾ ਹੈ ਉਹ ਸਮੇਂ 'ਤੇ ਕੋਈ ਵੀ ਚੀਜ਼ਾਂ ਉਹ ਬਦਲਦੀਆਂ ਰਹਿੰਦੀਆਂ ਹਨ। ਇਸ ਕਰਕੇ ਉਹਨਾਂ ਵਿੱਚ ਤੱਤ ਨਹੀਂ ਹੁੰਦਾ। ਅਤੇ ਜੇ ਤੱਤ ਨੂੰ ਸਮਝਣਾ ਹੈ ਤਾਂ ਗੁਰਬਾਣੀ ਦੇ ਉਪਦੇਸ਼ ਨੂੰ ਸੁਣਨਾ ਪਊਗਾ, ਸੁਣ ਕੇ ਉਹਨੂੰ ਮੰਨਣਾ ਪਊਗਾ, ਮੰਨ ਕੇ ਉਹਦੇ 'ਤੇ ਚੱਲਣਾ ਪਊਗਾ। ਜਿਵੇਂ ਜਿਵੇਂ ਚੱਲੇਗਾ ਤਿਵੇਂ ਤਿਵੇਂ ਜਿਹੜਾ ਉਹਦੇ ਵਿੱਚੋਂ ਗਿਆਨ ਮਿਲਦਾ ਹੈ। ਜਿਵੇਂ ਕਿ ਭਗਤ ਕਬੀਰ ਜੀ ਦਾ ਵਚਨ ਹੈ, ਹੇਰਤ ਹੇਰਤ ਹੇ ਸਖੀ ਹੋਏ ਰਹੀ ਹੈਰਾਨ। ਵੀ ਜਿਵੇਂ ਜਿਵੇਂ ਵੀ ਕੋਈ ਇਸ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨਦਾ ਹੈ, ਫਿਰ ਉਹਨੂੰ ਅੰਦਰੋਂ ਜਦੋਂ ਸਮਝ ਆਉਂਦੀ ਹੈ ਫਿਰ ਉਹਨੂੰ ਬੜੀ ਖੁਸ਼ੀ ਹੁੰਦੀ। ਫਿਰ ਉਹ ਦੇਖ ਹੁਣ ਇੱਥੇ ਅੱਖਾਂ ਨਾਲ ਦੇਖਣ ਵਾਲੀ ਗੱਲ ਨਹੀਂ, ਇੱਥੇ ਇਹ ਸਮਝਣ ਵਾਲੀ ਗੱਲ ਹੈਗੀ ਆ। ਪਰ ਆਪਣਾ ਧਿਆਨ ਬਾਹਰ ਮੁਖੀ ਹੋਣ ਕਰਕੇ ਆਪਾਂ ਲੋਕਾਂ ਨੂੰ ਬਾਹਰ ਹੀ ਧਿਆਨ ਵਿੱਚ, ਬਾਹਰ ਆਪਾਂ ਕਿਸੇ ਪਰਮੇਸ਼ਰ ਵਿੱਚ ਧਿਆਨ ਨਹੀਂ ਰੱਖਣਾ ਹੈਗਾ। ਆਪਾਂ ਆਪਣੇ ਧਿਆਨ ਮੂਲ ਵਿੱਚ ਰੱਖਣਾ, ਆਪਣੇ ਮਨ 'ਤੇ ਰੱਖਣਾ ਹੈਗਾ। ਕਿਉਂਕਿ ਮਨ ਹੀ ਹੈ ਜਿਹੜਾ ਸਾਰਾ ਕੁਛ ਕਰਵਾ ਰਿਹਾ ਹੈਗਾ। ਕਿਉਂਕਿ ਗੁਰਬਾਣੀ ਦਾ ਵਚਨ ਹੈ, ਮਨ ਝੂਠਾ ਜਮ ਜੋਹਿਆ ਔਗਣ ਚੱਲੇ ਨਾਲ। ਮਨ ਝੂਠਾ ਹੋਣ ਕਰਕੇ ਜਾਵੇਂ 'ਤੇ ਨਿਗਾਹ ਰੱਖਦਾ ਹੈ। ਨਿਗਾਹ ਇਸ ਕਰਕੇ ਰੱਖਦਾ ਕਿ ਐਵੇਂ ਇਹ ਗਲਤ ਕੋਈ ਕੰਮ ਨਾ ਕਰੇ। ਜਿਵੇਂ ਪੁਲਿਸ ਚੋਰਾਂ 'ਤੇ ਨਜ਼ਰ ਰੱਖਦੀ ਹੈ, ਇਵੇਂ ਜਿਹੜਾ ਬਾਹਰਮੁਖੀ ਧਿਆਨ ਹੈ ਆਪਣਾ ਮਾਇਆ ਦੀਆਂ ਚੀਜ਼ਾਂ ਵਿੱਚ, ਉਹਦੇ 'ਤੇ ਜਿਹੜਾ ਹੈਗਾ ਹੁਕਮ ਉਹ ਨਿਗਾਹ ਰੱਖਦਾ ਹੈ ਅਤੇ ਜਿਹੜੀ ਚੀਜ਼ ਇਹਨੂੰ ਮਿਲਣੀ ਹੁੰਦੀ ਉਹੀ ਮਿਲਦੀ ਹੈ। ਫਿਰ ਅੱਗੇ ਬਚਨ ਆਉਂਦਾ ਹੈ, ਮਨ ਮੇ ਮਨ ਉਲਟੋ ਮਰੇ ਜੇ ਗੁਣ ਹੋਵੇ ਨਾਲ। ਪਰ ਜੇ ਮਨ ਉਲਟ ਜਾਵੇ, ਉਲਟ ਕੇ ਇਹ ਸੱਚ ਨੂੰ ਕਬੂਲ ਕਰ ਲਵੇ, ਜਿਹੜੇ 8 ਗੁਣ ਹੈਗੇ, ਇੱਕ ਓਂਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਵੈ ਭੰਗ। ਇਹ 8 ਗੁਣ ਜਿਹੜੇ ਹੈਗੇ ਜੇ ਇਹਦੇ ਵਿੱਚ ਪੈਦਾ ਹੋ ਜਾਣ, ਮਨ ਮੇ ਮਨ ਉਲਟੋ ਮਰੇ ਜੇ ਗੁਣ ਹੋਵੇ ਨਾਲ, ਫਿਰ ਇਹ ਮਨ ਮਰ ਜਾਂਦਾ ਜੇ ਗੁਣ ਪੈਦਾ ਕਰ ਲਵੇ। ਜੇ 8 ਗੁਣ ਪੈਦਾ ਕਰ ਲਵੇ ਤਾਂ ਇਹ ਵੀ ਸੱਚ ਸਰੂਪ ਬਣ ਸਕਦਾ ਹੈ। ਸੱਚ ਸਰੂਪ ਬਣ ਕੇ ਇਹ ਇੱਕ ਹੋ ਕੇ ਉੱਗ ਸਕਦਾ ਹੈ, ਭਾਵ ਇੱਕ ਹੋ ਕੇ ਇਹ ਗਾਂ ਅੱਗੇ ਸ਼ਬਦ ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ ਜੀਓ, ਫਿਰ ਇਹ ਸ਼ਬਦ ਸਮਾ ਸਕਦਾ ਹੈ ਸ਼ਬਦ ਵਿੱਚ। ਪਰ ਅਜੇ ਤਾਂ ਇੱਕ ਮਨ ਅਤੇ ਚਿੱਤ ਹੀ ਨਹੀਂ ਇਕੱਠੇ ਹੈਗੇ। ਮਨ ਚਿੱਤ ਦਾ ਮਤਲਬ ਹੈਗਾ ਜਿੰਨਾ ਚਿਰ ਆਪਣੇ ਜਿਹੜੀ ਅੰਦਰ ਦੁਵਿਧਾ ਹੈ, ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਦੁਬਿਧਾ ਬੌਰੀ ਮਨ ਬੌਰਾਇਆ ਝੂਠੇ ਲਾਲਚ ਜਨਮ ਗਵਾਇਆ। ਕਿ ਜਿਹੜੀ ਦੁਬਿਧਾ ਕਰਕੇ ਹੈਗਾ ਜਿਹੜਾ ਮਨ ਇਹ ਬਾਹਰ ਭੱਜਿਆ ਫਿਰਦਾ ਹੈਗਾ, ਝੂਠ ਭਾਵ ਮਾਇਆ ਜਿਹੜੀ ਝੂਠੀ ਹੈਗੀ, ਇਹਦੇ ਲਾਲਚ ਕਰਕੇ ਜਿਹੜਾ ਜਨਮ ਹੈਗਾ, ਹੀਰੇ ਜੇ ਰੱਸਾ ਜਨਮ ਹੈ ਕੌਡੀ ਬਦਲੇ ਜਾਏ, ਇਹ ਆਪਣਾ ਜਿਹੜਾ ਜਨਮ ਗਵਾ ਰਿਹਾ ਹੈ। ਕਹਿੰਦੇ ਲਪਟ ਰਹੀ ਫੁਨ ਬੰਧ ਨਾ ਪਾਇਆ, ਸਤਿਗੁਰੀ ਰਾਖੈ ਨਾਮ ਦ੍ਰਿੜਾਇਆ।
ਇਹਦੀਆਂ ਜਿਹੜੀ ਇਹ ਲਪਟ ਰਹੀ, ਇਹਦੀਆਂ ਲਪਟਾਂ ਜਿਵੇਂ ਕਿ ਮਾਇਆ ਅਗਨ ਇੱਕੋ ਜਿਹੀ ਕਰਤੇ ਖੇਲ ਰਚਾਇਆ, ਤੇ ਇਹ ਅੱਗ ਵਾਂਗੂ ਹੈਗਾ, ਤੇ ਇਹਦੇ ਨਾਲ ਕਦੀ ਕਿਸੇ ਨੂੰ ਰੱਜ ਨਹੀਂ ਆਉਂਦਾ ਹੈਗਾ। ਜਿਹੜੇ ਸਤਿਗੁਰ ਰਾਖੇ ਨਾਮ ਦ੍ਰਿੜਾਇਆ, ਜਿਹੜੇ ਸੱਚ ਦੇ ਗਿਆਨ ਦੇ ਨੂੰ ਮੰਨ ਲੈਂਦੇ ਹਨ ਅਤੇ ਹੁਕਮ ਵਿੱਚ ਚੱਲਦੇ ਹਨ, ਹੁਕਮ ਨੂੰ ਦ੍ਰਿੜ ਕਰ ਲੈਂਦੇ ਹਨ, ਸੱਚ ਨੂੰ ਦ੍ਰਿੜ ਕਰ ਲੈਂਦੇ ਹਨ, ਉਹੀ ਸਿਰਫ ਬਚਦੇ ਹੈ। ਬਾਕੀਆਂ ਦਾ ਤਾਂ ਜਿਹੜਾ ਹਾਲ ਜਿਹੜਾ ਹੈ ਉਹ ਇਵੇਂ ਹੈ ਕਿ ਮੁੜ ਮੁੜ ਜੰਮਦੇ ਮਰਦੇ ਰਹਿੰਦੇ ਹਨ। ਗੁਰਬਾਣੀ ਦਾ ਬਚਨ ਆਇਆ ਹੈ, ਅਦ੍ਰਿਸ਼ਟ ਅੰਤਰ ਧਿਆਨ ਹੈ, ਸदैव ਸਰਬ ਮਾਨ ਹੈ, ਕਿਰਪਾਲ ਕਾਲਹੀਨ ਹੈ, ਸदैव ਸਾਧ ਅਧੀਨ ਹੈ। ਆਪਣੇ ਆਪੇ ਦਾ ਧਿਆਨ, ਸੱਚ ਦੇ ਗਿਆਨ ਵਿੱਚ ਜਿਹੜਾ ਧਿਆਨ ਹੈਗਾ ਉਹ ਅਦ੍ਰਿਸ਼ਟ ਹੈਗਾ, ਦਿਸਦਾ ਨਹੀਂ ਹੈਗਾ, ਅਤੇ ਇਸ ਕਰਕੇ ਉਹਨੂੰ ਜਿਹੜਾ ਅਦ੍ਰਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ ਹੋਂ ਸਤਿਗੁਰ ਕੀ ਬਲਿਹਾਰੀ ਹੈ। ਜਿਹੜਾ ਅਦ੍ਰਿਸ਼ਟ ਅਗੋਚਰ ਹੈਗਾ, ਸਾਡੀ ਬੁੱਧੀ ਦੀ ਅਕਲ ਤੋਂ ਪਰੇ ਦੀ ਗੱਲ ਹੈਗੀ ਆ, ਉਹ ਜੇ ਸੱਚ ਦੇ ਗਿਆਨ ਨੂੰ ਆਪਾਂ ਸਮਝਾਂਗੇ, ਉਹਦੇ ਵਿੱਚ ਜਿਹੜਾ ਨਾਮ ਮਿਲੂਗਾ, ਜਿਹੜੀ ਸਮਝ ਮਿਲੂਗਾ, ਉਹ ਹੀ ਉਹਦੇ ਨਾਲ ਪਤਾ ਲੱਗੂਗਾ ਕਿ ਅਦ੍ਰਿਸ਼ਟ ਅਗੋਚਰ ਕੀ ਹੈਗਾ। ਅਦ੍ਰਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ, ਕਿ ਗਿਆਨ ਦੇ ਸ਼ਬਦ ਦੁਆਰਾ ਉਹਨੂੰ ਪਕੜਿਆ ਜਾ ਸਕਦਾ। ਹੁਣ ਕਿਸੇ ਜਿਹੜੀ ਇੱਕ ਚੀਜ਼ ਦਿਸਦੀ ਹੈ ਉਹਦੇ ਬਾਰੇ ਤਾਂ ਤੁਸੀਂ ਗਿਆਨ ਲੈ ਲਓਗੇ, ਜਿਹੜੀ ਚੀਜ਼ ਦਿਸਦੀ ਨਹੀਂ ਹੈਗੀ ਆ ਉਹਨੂੰ ਸਮਝਣਾ ਜਿਹੜਾ ਹੈਗਾ ਉਹ ਸਭ ਤੋਂ ਔਖਾ ਕੰਮ ਹੈਗਾ। ਹੁਣ ਜਿਹੜਾ ਅਦ੍ਰਿਸ਼ਟ ਅੰਤਰ ਧਿਆਨ ਹੈ ਉਹ ਸदैव ਉਹਨੂੰ ਸਾਰੇ ਹੀ ਮੰਨਦੇ ਆ, ਕਿਉਂਕਿ ਪਰਮੇਸ਼ਰ, ਅੱਲਾ, ਵਾਹਿਗੁਰੂ, ਗੋਡ ਸਾਰੇ ਕਹਿੰਦੇ, ਸਾਰੇ ਉਹਨੂੰ ਮੰਨਦੇ ਹੈਗੇ ਆ। ਫਿਰ ਕਹਿੰਦੇ ਕਿਰਪਾਲ ਕਾਲਹੀਨ ਹੈ। ਹੁਣ ਜਿਹੜਾ ਸੱਚ ਦਾ ਗਿਆਨ ਹੈਗਾ ਉਹ ਸਮੇਂ ਤੋਂ ਪਰੇ ਹੈਗਾ, ਉਹਦਾ ਕਾਲ ਨਹੀਂ ਹੈ, ਕਾਲ ਸਿਰਫ ਝੂਠ ਦਾ ਹੁੰਦਾ ਹੈਗਾ। ਹੁਣ ਜਿਹੜਾ ਅਕਾਲ ਹੈ, ਜਿਹੜਾ ਹਾਕਮ ਹੈ, ਜਿਹੜੀ ਆਪਣਾ ਅਕਾਲ ਸਰੂਪ ਹੈ, ਉਹਦੀ ਜਿਹੜੀ ਇੱਛਾ ਸ਼ਕਤੀ ਉਹਨੂੰ ਹੁਕਮ ਕਿਹਾ ਗਿਆ ਹੈਗਾ। ਹੁਣ ਜਿੱਦਾਂ ਦੀ ਕਿਸੇ ਦੀ ਇੱਛਾ ਹੈਗੀ ਆ, ਉਹਦੇ ਹਿਸਾਬ ਨਾਲ ਉਹ ਸੰਸਾਰ ਵਿੱਚ ਫਸਿਆ ਹੈ, ਪਰ ਹੈਗੇ ਆਪਾਂ ਸਾਰੇ ਸੱਚ ਸਰੂਪ ਹੈ। ਜਿਵੇਂ ਕਿ ਗੁਰਬਾਣੀ ਦਾ ਬਚਨ ਆਉਂਦਾ ਹੈ, ਬੋਲੇ ਭਰਤਰੀ ਸਤ ਸਰੂਪ, ਪਰਮ ਤੱਤ ਮੈਂ ਰੇਖ ਨਾ ਰੂਪ। ਕਿ ਜਿਹੜਾ ਪਰਮ ਤੱਤ ਹੈ ਉਹਦਾ ਰੇਖ ਰੂਪ ਨਹੀਂ ਹੁੰਦਾ। ਇਸ ਕਰਕੇ ਜਿਹੜਾ ਸदैव ਹੈਗਾ ਸਾਧ ਅਧੀਨ ਹੈਗਾ। ਹੁਣ ਸਾਧ ਅਧੀਨ ਦਾ ਕੀ ਮਤਲਬ ਹੈਗਾ, ਜਿਹੜਾ ਮਨ ਹੈ ਹਮੇਸ਼ਾ ਹੀ ਜਿਹੜਾ ਚਿੱਤ ਹੈ ਉਹਦੇ ਅਧੀਨ ਹੈਗਾ, ਆਪਣੇ ਮੂਲ ਦੇ ਅਧੀਨ ਹੈਗਾ। ਕਿਉਂਕਿ ਜਿਹੜਾ ਹੁਣ ਕਿਸੇ ਵੀ ਬੰਦੇ ਦੇ ਜਿਹੜੀ ਅੰਦਰ ਇੱਛਾ ਹੈਗੀ ਆ, ਉਹੀ ਤਾਂ ਉਹਦਾ ਮਨ ਹੈਗਾ। ਹੁਣ ਉਹ ਜਿਹੜੀ ਵੀ ਇੱਛਾ ਕਿਸੇ ਦੇ ਵੀ ਅੰਦਰ ਪੈਦਾ ਹੁੰਦੀ ਹੈ, ਉਹਨੂੰ ਪਤਾ ਹੀ ਹੁੰਦਾ ਕਿ ਕਿਹੜੀ ਇੱਛਾ ਪੈਦਾ ਹੋ ਰਹੀ ਹੈ। ਭਗਤ ਕਬੀਰ ਜੀ ਦਾ ਬਚਨ ਹੈ, ਕਬੀਰ ਜਾ ਕੋ ਖੋਜਤੇ ਪਾਇਓ ਸੋਈ ਠੌਰ, ਸੋਈ ਫਿਰ ਕੇ ਤੂੰ ਪਿਆ ਜਾ ਕੋ ਕਹਿਤਾ ਔਰ। ਇਸ ਸ਼ਬਦ ਵਿੱਚ ਭਗਤ ਕਬੀਰ ਜੀ ਕਹਿੰਦੇ ਕਿ ਜਿਹੜੀ ਚੀਜ਼ ਨੂੰ ਤੂੰ ਖੋਜਦਾ ਸੀਗਾ ਉਹ ਤੈਨੂੰ ਠੌਰ ਲੱਭ ਗਈ ਹੈਗੀ, ਉਸ ਟਿਕਾਣੇ ਦਾ ਪਤਾ ਲੱਗ ਗਿਆ, ਉਸ ਅਵਸਥਾ ਦਾ ਪਤਾ ਲੱਗ ਗਿਆ। ਹੁਣ ਜਿਹਨੂੰ ਤੂੰ ਕੁਛ ਬਾਹਰ ਸਮਝਦਾ ਸੀ ਕਿ ਬਾਹਰ ਕੋਈ ਚੀਜ਼ ਹੈਗੀ ਆ, ਬਾਹਰ ਕੁਛ ਵੀ ਨਹੀਂ ਹੈਗਾ। ਸਭ ਕੁਛ ਘਰ ਮੈਂ ਬਾਹਰ ਕਿਛ ਨਹੀਂ, ਬਾਹਰ ਢੂੰਡੇ ਸੋ ਭਰਮ ਭੁਲਾਈ। ਕਿ ਸਾਰਾ ਕੁਛ ਤਾਂ ਤੇਰੇ ਅੰਦਰ ਹੈ, ਤੇ ਜੇ ਬਾਹਰ ਲੱਭਦਾ ਹੈ ਤਾਂ ਉਹ ਭਰਮ ਹੀ ਹੈਗਾ। ਸੋਈ ਫਿਰ ਕੇ ਤੂੰ ਪਿਆ, ਜਿਹਨੂੰ ਤੂੰ ਲੱਭਦਾ ਸੀ ਅਸਲ ਵਿੱਚ ਤੂੰ ਆਪ ਹੀ ਉਹ ਖੁਦ ਹੈਗਾ, ਤੂੰ ਆਪ ਹੀ ਜੋਤ ਸਰੂਪ ਹੈਗਾ। ਇਸੇ ਤਰ੍ਹਾਂ ਦਸਮ ਗ੍ਰੰਥ ਵਿੱਚ ਵੀ ਬਚਨ ਆਉਂਦਾ ਹੈ, ਤੀਨ ਲੋਕ ਮੈਂ ਖੋਜ ਕਰੀ, ਸੁਗਰ ਲਖਾ ਇੱਕ ਠੌਰ, ਚੱਲ ਕਰ ਆਪ ਨਿਹਾਰੀਏ ਜਾਂ ਸਮ ਸੁੰਦਰ ਨ ਔਰ। ਭਾਵ ਤਿੰਨਾਂ ਲੋਕਾਂ ਵਿੱਚ ਜਿਹੜੇ ਸਿਆਣੇ ਪੁਰਸ਼ ਹੈ, ਜਿਹੜੇ ਖੋਜੀ, ਜਿਹੜੇ ਗੁਰਮੁਖ ਹੁੰਦੇ ਹਨ, ਉਹਨਾਂ ਨੂੰ ਇੱਕ ਅਵਸਥਾ ਦੀ ਸਮਝ ਆਈ ਹੈ, ਇੱਕ ਜਿਹੜਾ ਠੌਰ ਉਹਨੇ ਲਖਿਆ ਹੈ, ਸਮਝਿਆ ਹੈ, ਜਿਹਦੇ ਵਰਗਾ ਸੁੰਦਰ ਕੋਈ ਹੋਰ ਨਹੀਂ ਹੈਗਾ। ਅਤੇ ਜਿਹੜਾ ਉਸ ਜਗ੍ਹਾ 'ਤੇ ਜਾਊਗਾ, ਜਿਹੜਾ ਉਸ ਜਗ੍ਹਾ 'ਤੇ ਪਹੁੰਚੇਗਾ, ਉਹਨੂੰ ਇਹਦੀ ਸਮਝ ਆਉਂਦੀ ਹੈਗੀ ਹੈ। ਇਸ ਕਰਕੇ ਜਿਹੜਾ ਹੈਗਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਿਹੜਾ ਮਨ ਹੈਗਾ ਇਹ ਜੋਤ ਦਾ ਹੀ ਸਰੂਪ ਹੈਗਾ, ਪਰ ਇਹਨੂੰ ਆਪਣੀ ਹੀ ਸਮਝ ਨਹੀਂ ਹੈਗੀ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗਵਾਨ। ਕਿ ਜਿਹੜਾ ਹਰ ਹੈ, ਜਿਹੜਾ ਤੇਰਾ ਮੂਲ ਹੈ, ਤੇਰੇ ਨਾਲ ਹੀ ਹੈਗਾ, ਤੂੰ ਉਹਦਾ ਧਿਆਨ ਹੀ ਹੈਗਾ, ਤੈਨੂੰ ਸਮਝ ਹੀ ਨਹੀਂ ਹੈਗੀ। ਗੁਰਮਤੀ ਗਿਆਨਮਤੀ, ਭਾਵ ਸੱਚ ਵਿਵੇਕ ਬੁੱਧ ਦੁਆਰਾ ਤੂੰ ਇਸ ਚੀਜ਼ ਨੂੰ ਸਮਝ ਕੇ ਦੋਨੇ ਇੱਕ ਹੋ ਕੇ ਚਿੰਤਾ ਤੋਂ ਮੁਕਤ ਹੋ ਸਕਦਾ ਹੈ। ਫਿਰ ਅੱਗੇ ਕਹਿੰਦੇ ਹਨ ਕਿ ਮੂਲ ਪਛਾਣੇ ਤਾਂ ਸੋ ਜਾਣੇ, ਮਰਨ ਜੀਵਨ ਕੀ ਸੋਝੀ ਹੋਈ।
ਜੇ ਆਪਾਂ ਮੂਲ ਨੂੰ ਪਛਾਣਾਂਗੇ, ਮੂਲ ਵਿੱਚ ਧਿਆਨ ਰੱਖਾਂਗੇ, ਮੂਲ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਤਾਂ ਆਪਾਂ ਉਹਨੂੰ ਜਾਣ ਸਕਦੇ ਹਾਂ। ਫਿਰ ਮਰਨ ਜੀਵਨ ਦੀ ਜਿਹੜੀ ਸੋਝੀ ਹੋ ਜੂਗੀ, ਪਤਾ ਲੱਗ ਜਾਊਗਾ ਕਿ ਮਰਦਾ ਕੀ ਹੈ ਤੇ ਜੰਮਦਾ ਕੀ ਹੈ। ਮਰਨ ਜੀਵਨ ਕੀ ਹੈਗਾ? ਅਗਿਆਨਤਾ ਕਰਕੇ, ਆਪਣੇ ਅੰਦਰ ਵਾਸ਼ਨਾਵਾਂ ਕਰਕੇ ਆਪਾਂ ਮੁੜ ਕੇ ਜੰਮਦੇ ਮਰਦੇ ਹੈਗੇ। ਜੰਮਣਾ ਮਰਨਾ ਸਰੀਰ ਦਾ ਹੈਗਾ, ਤਾਂ ਜਿਹੜਾ ਆਤਮਾ ਹੈਗੀ ਆ ਉਹਦਾ ਹੈਗਾ ਆਵਾਗਮਨ। ਜਿਵੇਂ ਕਿ ਸੁਖਮਨੀ ਸਾਹਿਬ ਵਿੱਚ ਬਚਨ ਆਉਂਦਾ, ਨੈ ਕਿਛ ਜਨਮੇ ਨੈ ਕਿਛ ਮਰੇ, ਆਪਨ ਚਲਤ ਆਪ ਹੀ ਕਰੇ। ਜਿਹੜਾ ਆਪਣਾ ਮੂਲ ਹੈ, ਹੰਸ ਹੈ, ਚਿੱਤ ਹੈ, ਉਹ ਜਿਹੜਾ ਹੈਗਾ ਉਹਦੇ ਅੰਦਰ ਇੱਛਾ ਹੁੰਦੀ ਹੈ, ਜਿਹੜੀ ਜਿੱਥੇ ਕਿਤੇ ਉਹਦਾ ਧਿਆਨ ਹੁੰਦਾ, ਉਹਦੇ ਹਿਸਾਬ ਨਾਲ ਜੋ ਉਹਨੂੰ ਚੰਗਾ ਲੱਗਦਾ ਹੈਗਾ ਹੁਕਮ ਵਿੱਚ, ਉਸ ਕਰਕੇ ਉਹਨੂੰ ਫਿਰ ਸਰੀਰ ਮਿਲ ਜਾਂਦਾ ਹੈ, ਅਤੇ ਸਰੀਰ ਦੇ ਦੁਆਰਾ ਉਹ ਫਿਰ ਆਪਣੇ ਗਿਆਨ ਦੀ ਅੱਗੇ ਤੋਂ ਅੱਗੇ ਵਾਧਾ ਕਰਦਾ ਹੈਗਾ। ਗੁਰ ਪ੍ਰਸਾਦੀ ਏਕੋ ਜਾਣੇ, ਤਾਂ ਦੂਜਾ ਭਾਵ ਨਾ ਹੋਈ। ਹੁਣ ਜਦੋਂ ਗਿਆਨ ਲੈਂਦਾ ਹੈ, ਸੱਚ ਦੇ ਗਿਆਨ ਨੂੰ ਸਮਝਦਾ ਹੈ, ਉਹਦੀ ਕਿਰਪਾ ਹੁੰਦੀ, ਭਾਵ ਉਹਦੀ ਜਿਹੜੀ ਸਮਝ ਹੁੰਦੀ, ਉਹਦੇ ਵਿੱਚ ਜਿਹੜਾ ਨਾਮ ਮਿਲਿਆ, ਉਹਦੇ ਵਿੱਚ ਜਿਹੜਾ ਤੱਤ ਮਿਲਿਆ ਹੈ, ਉਹਦੇ ਨਾਲ ਆਪਾਂ ਇੱਕ ਨੂੰ ਜਾਣ ਸਕਦੇ ਹਾਂ। ਫਿਰ ਜਿਹੜਾ ਦੂਜਾ ਭਾਵ ਮਾਇਆ ਦੀਆਂ ਇੱਛਾਵਾਂ ਹਨ ਜਾਂ ਮਾਇਆ ਹੈ, ਅਤੇ ਉਹਦੇ ਵਿੱਚੋਂ ਧਿਆਨ ਇਹ ਆਪਣਾ ਗਿਆਨ ਦੀ ਕਿਰਪਾ ਨਾਲ ਆਪਣਾ ਧਿਆਨ ਜਿਹੜਾ ਉਹ ਬਾਹਰ ਕੱਢ ਲੈਂਦਾ ਹੈ, ਉਹ ਇੱਛਾਵਾਂ ਨੂੰ ਤਿਆਗ ਦਿੰਦਾ ਹੈ, ਤਾਂ ਫਿਰ ਇਹ ਜਿਹੜਾ ਹੈਗਾ ਸ਼ਾਂਤ ਹੋ ਸਕਦਾ ਹੈ। ਮਨ ਸ਼ਾਂਤ ਆਈ ਬੱਜੀ ਵਧਾਈ, ਤਾਂ ਹੋਊਗਾ ਪ੍ਰਵਾਨ। ਕਿਉਂਕਿ ਮਨ ਜੀਤੇ ਜਗ ਜੀਤ। ਜਦੋਂ ਮਨ ਨੂੰ ਜਿੱਤ ਲਿਆ, ਭਾਵ ਮਨ ਦੀ ਸਮਝ ਆ ਗਈ, ਮਨ ਆਪਣਾ ਮੋੜ ਲਿਆ, ਮਾਇਆ ਵੱਲੋਂ ਧਿਆਨ ਨੂੰ ਮੋੜ ਕੇ ਆਪਾਂ ਸੱਚ ਵੱਲ ਲਾ ਲਿਆ, ਤਾਂ ਫਿਰ ਇਹ ਪ੍ਰਵਾਨ ਹੋ ਜਾਂਦਾ ਹੈ। ਇਉਂ ਕਹੇ ਨਾਨਕ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇੱਥੇ ਸਤਿਗੁਰੂ ਜੀ ਕਹਿ ਰਹੇ ਹਨ ਕਿ ਮਨ ਜਿਹੜਾ ਹੈਗਾ, ਸਾਰਿਆਂ ਦਾ ਇਹੋ ਹੀ ਸਿਸਟਮ ਹੈਗਾ, ਸਾਰੇ ਹੀ ਜੋਤ ਸਰੂਪ ਹੈਗੇ। ਇਸ ਕਰਕੇ ਆਪਣੇ ਮੂਲ ਨੂੰ ਪਛਾਣਨਾ ਚਾਹੀਦਾ। ਜੇ ਮੂਲ ਨੂੰ ਪਛਾਣ ਲਵਾਂਗੇ ਤਾਂ ਪਤਾ ਲੱਗ ਜਾਵਾਂਗੇ ਕਿ ਆਪਾਂ ਹੀ ਜੋਤ ਦਾ ਸਰੂਪ ਹੈਗਾ। ਜਿਹੜਾ ਆਪਾਂ ਜੋਤ ਦਾ ਹੀ ਧਿਆਨ ਹੈ, ਹਰ ਦਾ ਹੀ ਧਿਆਨ ਹੈ, ਜਾਂ ਕਹਿ ਲਓ ਰਾਮ ਦਾ ਧਿਆਨ ਹੈ, ਜਿਹੜਾ ਧਿਆਨ ਹੈਗਾ, ਧਿਆਨ ਹੀ ਮਨ ਹੈ। ਫਿਰ ਇਹ ਸਮਝ ਲੱਗ ਜਾਊਗੀ ਕਿ ਜਿੱਥੇ ਕਿਤੇ ਕਿਸੇ ਨੇ ਧਿਆਨ ਲਾਇਆ ਹੋਇਆ ਹੈ, ਉਹਦੇ ਹਿਸਾਬ ਨਾਲ ਉਹ ਸੁਖੀ ਹੈ ਅਤੇ ਦੁਖੀ ਹੈਗਾ। ਕਿਉਂਕਿ ਧਿਆਨ ਜਿਹੜਾ ਹੈਗਾ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖੀ ਕਥ ਕਹਾਣੀ। ਜਦੋਂ ਆਪਾਂ ਗੁਰਬਾਣੀ ਦਾ ਉਪਦੇਸ਼ ਸੁਣ ਕੇ, ਮੰਨ ਕੇ, ਉਸ ਸ਼ਬਦ ਦੀ ਵਿਚਾਰ ਕਰਦੇ ਹਾਂ, ਉਹਦੇ ਵਿੱਚ ਧਿਆਨ ਲਾਉਂਦੇ ਹਾਂ, ਤਾਂ ਧਿਆਨ ਜੇ ਆਪਾਂ ਸ਼ਬਦ ਦੀ ਆਪਾਂ ਕੰਠ ਕੀਤਾ, ਉਹਨੂੰ ਧਿਆਨ ਲਾ ਕੇ ਸਮਝ ਰਹੇ ਹੈਗੇ ਆ, ਤਾਂ ਉਹਦੇ ਵਿੱਚ ਧੁਨ ਵਿੱਚ ਧਿਆਨ ਹੈਗਾ। ਜਦੋਂ ਇਸ ਤਰ੍ਹਾਂ ਧਿਆਨ, ਫਿਰ ਕੰਨਾਂ ਦੀ ਜਾਂ ਲੋੜ ਨਹੀਂ ਪੈਂਦੀ ਹੈਗੀ, ਨਾ ਮੂੰਹ ਤੋਂ ਬੋਲਣ ਦੀ ਲੋੜ ਪੈਂਦੀ ਹੈਗੀ ਹੈ। ਸਿਰਫ ਉਹ ਧਿਆਨ ਨਾਲ ਜਦੋਂ ਸ਼ਬਦ ਨੂੰ ਸਮਝਦੇ, ਉਹਦੇ ਵਿੱਚੋਂ ਗਿਆਨ ਮਿਲਦਾ ਹੈਗਾ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖੀ ਅਕਥ ਕਹਾਣੀ। ਫਿਰ ਪਤਾ ਲੱਗਦਾ ਕਿ ਜਿਹੜੀ ਕਹਾਣੀ ਅਕਥ ਕਹਾਣੀ ਹੈਗੀ ਆ। ਅਕਥ ਕਹਾਣੀ ਇਸ ਕਰਕੇ ਕਿ ਕਥੀ ਨਹੀਂ ਜਾ ਸਕਦੀ, ਕਿਉਂਕਿ ਜਿਹੜੀ ਚੀਜ਼ ਦਿਸਦੀ ਆ ਉਹਦੇ ਬਾਰੇ ਤਾਂ ਦੱਸ ਦੇਵਾਂਗੇ। ਕਹੇ ਰਵਿਦਾਸ ਅਕਥ ਕਥਾ ਬਹੁ ਕਾਏ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਭਗਤ ਰਵਿਦਾਸ ਜੀ ਕਹਿ ਰਹੇ ਕਿ ਅਕਥ ਕਥਾ ਹੈ, ਕਿੰਨੀ ਕਰੀ ਜਾਈਏ, ਜਿੰਨੀ ਮਰਜ਼ੀ ਕਰ ਲਓ, ਅਖੀਰ ਵਿੱਚ ਗੱਲ ਬੁੱਝਣ ਵਾਲੀ ਰਹਿ ਜਾਂਦੀ ਹੈ। ਕਿਉਂਕਿ ਜੈਸਾ ਤੂੰ, ਜਿੱਦਾਂ ਦਾ ਆਪਣਾ ਜਿਹੜਾ ਮੂਲ ਹੈ, ਉਹਦੇ ਵਰਗਾ ਹੋਰ ਕੋਈ ਨਹੀਂ ਹੈ। ਇਸ ਕਰਕੇ ਉਹਦੀ ਉਪਮਾ ਨਹੀਂ ਕਿਸੇ ਨਾਲ ਦਿੱਤੀ ਜਾ ਸਕਦੀ। ਇਸ ਕਰਕੇ ਸੰਸਾਰ ਵਿੱਚ ਉਹਦੇ ਵਰਗੀ ਕੋਈ ਚੀਜ਼ ਨਹੀਂ ਹੈ ਜਿਹਦੇ ਨਾਲ ਸਮਝਾ ਦੀ ਕਿ ਇੱਦਾਂ ਦਾ ਹੁੰਦਾ। ਹੁਣ ਜਿਹੜੇ ਲੋਕ ਆਪਾਂ ਨੂੰ ਜਿਹੜੀਆਂ ਦੱਸ ਰਹੇ ਕਿ ਇਸ ਤਰ੍ਹਾਂ ਹੈ, ਇਸ ਤਰ੍ਹਾਂ ਹੈ, ਉਹ ਗੁਰਬਾਣੀ ਦੇ ਆਧਾਰ 'ਤੇ ਨਹੀਂ, ਉਹਨਾਂ ਦੀ ਆਪਣੀ ਮਨ ਦੀਆਂ ਮੱਤਾਂ ਹਨ। ਇਸੇ ਕਰਕੇ ਕਿਸੇ ਨੂੰ ਗੁਰਬਾਣੀ ਦੀ ਸਮਝ ਨਹੀਂ ਆ ਰਹੀ। ਜੇ ਗੁਰਬਾਣੀ ਦੀ ਗੁਰਮਤਿ ਲੈ ਕੇ ਕੋਈ ਗੁਰਬਾਣੀ ਨੂੰ ਸਮਝੇਗਾ, ਉਹਨੂੰ ਹੀ ਸਮਝ ਆਉਣੀ ਹੈ। ਜੇ ਆਪਣੀ ਮੱਤ ਨਾਲ ਕੋਈ ਸਮਝੇਗਾ ਤਾਂ ਉਸ ਵਿੱਚੋਂ ਇਹਨੂੰ ਕੁਛ ਨਹੀਂ ਮਿਲਣ ਵਾਲਾ, ਸਗੋਂ ਕਿ ਗੁਰਬਾਣੀ ਦੀ ਸੰਤ ਕਾ ਦੁਖੀ ਅੱਧ ਬੀਚ 'ਤੇ ਟੁੱਟੇ, ਸਗੋਂ ਕਿ ਉਹ ਸੱਚ ਦੀ ਨਿੰਦਾ ਕਰਨ ਕਰਕੇ ਹੋਰ ਵੀ ਨੁਕਸਾਨ ਵਿੱਚ, ਘਾਟੇ ਵਿੱਚ ਜਾ ਸਕਦਾ, ਉਹਦੀ ਬੁੱਧੀ ਹੋਰ ਘੱਟ ਸਕਦੀ, ਅਗਿਆਨਤਾ ਵੱਧ ਸਕਦੀ ਹੈ। ਇਸ ਕਰਕੇ ਇੱਥੇ ਇਹੋ ਹੀ ਗੱਲ ਹੈ ਕਿ ਜਿਹੜਾ ਧਿਆਨ ਹੈਗਾ, ਜੇ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਸੁਣਨ ਵਿੱਚ ਧਿਆਨ ਲਾਵਾਂਗੇ ਤਾਂ ਆਪਾਂ ਨੂੰ ਉਹਦੇ ਵਿੱਚੋਂ ਸਮਝ ਮਿਲਣੀ ਹੈ, ਸਹੀ ਸਮਝ ਕੀ ਹੈਗੀ। ਹੁਣ ਇਸੇ ਕਰਕੇ, ਕਿਉਂਕਿ ਜਿਹੜੀ ਇਹ ਅਕਥ ਕਥਾ ਹੈਗੀ ਆ,
ਤੇ ਇਹਦਾ ਬਹੁਤਾ ਜਿਹੜਾ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹਦੇ ਵਿੱਚ ਫਿਰ ਵੀ ਬੁੱਝਣ ਵਾਲੀ ਗੱਲ ਰਹਿ ਜਾਂਦੀ ਹੈ। ਜਿਵੇਂ ਕੋਈ ਗੁਰਬਾਣੀ ਦਾ ਉਪਦੇਸ਼ ਸੁਣ ਕੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ। ਜੇ ਆਪਣਾ ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵ ਕੇ ਕਾਰਜ ਰਾਸ। ਜਿਹੜਾ ਮਨ ਸਤਿਗੁਰ ਅੱਗੇ, ਸੱਚ ਦੇ ਗਿਆਨ ਅੱਗੇ ਅਰਪਣ ਕਰਦਾ ਹੈ, ਤਨ ਮਨ ਅਰਪੂ ਪੂਜ ਚੜਾਉ, ਉਹਨੂੰ ਇਹਦੀ ਸਮਝ ਪੈਂਦੀ ਹੈ। ਜੇ ਹੋਰ ਸੰਸਾਰੀ ਚੀਜ਼ਾਂ ਦੇ ਨਾਲ ਜਿਹੜਾ ਹੈਗਾ ਆਪਾਂ ਗੁਰੂ ਨੂੰ ਖੁਸ਼ ਨਹੀਂ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ